जस टीवी देख रहे हो तुसीं, मैं केपी सिंह तुहाडा स्वागत करता। राजसी धमाका 72 घंटिया बाद पंजाब सरकार ने दावा कर दिता कि असी पर्दाफाश कर दिता, मुलजम एक फड़ लिया दूजे नूं फड़ लवांगे। राजसी धमाके ते राजनीति बहुत हुई है, उस राजनीति नूं भी सीधा सीधा जवाब दे दिता गया, पर पाकिस्तान नाल जुड़े तार है जिहड़ा दावा पहला किया गया सी, उस दावे नूं अज होर पुख्ता कर दिता गया। असी कुछ सवाल पुछांगे, राजसी धमाका किहड़े अवतार दा खुलासा? सब तो पहला पंजाब के मुख्यमंत्री कैप्टन अमरिंदर सिंह के वड्डे बयान आ चढ़े, उस पहला सुन लिए, उस तो बाद बहस शुरू करा। मिस्टर सुरेश अरोड़ा ने वो बंदे फड़ लेते ने, एक बंदा, दो बंदे वो शामिल से, एंड जेड़ा बंदा अरेस्ट हो गया है इस दिस मैन, ये तारीवाल पिंड का, उत्थे राजा सांसी के कोल है ना, एंड द अदर मैन हू वी आर ऑन टू, एंड उन्होंने भी ऐसी जल्दी उन्होंने फड़ लेंगे, वो नाम है अवतार सिंह एंड दिस इज हिम। चलो दिस इज द वन दैट वी ऑल्सो रिकवर्ड हियर इन पंजाब इन मे दिस ईयर, मे 2017, एंड दिस इज ऑल्सो द वन विच यू जस्ट रिकवर्ड फ्रॉम इन पटियाला फ्रॉम दिस चैप शबनदीप सिंह विच इज हियर, हियर इज इट ऑल्सो लास्ट मंथ, इट वॉज इन नवम्बर लास्ट। देर इज नो कम्यूनल बिजनेस इन दिस, this is a pure case of terrorism, if they are easy targets, so they were targeted. We have had information in the past about other organizations that could be, that were being targeted, but we took precautionary measures and prevented that happening, and that is exactly what we are going to ensure for the future. jadon tusi pehla ik brigadier marta sevadar rss te marte ho, ik da koi asar nahi paya, they are going in for large scale killings. खालिस्तान लिबरेशन फोर्स, हो सकता है, ये तो इंटरोगेशन चल रही है, वन इन्वेस्टिगेशन इज ऑन ऑफ दिस वन मैन, द अदर वन व्हेन ही कम्स, मेन प्रिंसिपल ये जो गड़बड़ करने वाला सी, जो सिट के चला गया सी, सिटन वाला वो सी, ये मोटरसाइकिल वाला सी, सो जब फड़न गए ही विल बी विद इन वेरी शॉर्टली विद अस। खालिस्तान लिबरेशन फोर्स, ए मिलिटेंट ऑर्गेनाइजेशन तो हूँ पाकिस्तान इस्तेमाल करेगी, वो साढ़े खिलाफ, वॉट इज दैट दैट जॉब, जॉब इज टू डिस्टर्ब द पीस, डिस्टर्ब, एक मिनट जी, एक मिनट करके, जेड़ा जेड़ा इतने शांति है माहौल, शांति का माहौल बिगाड़न वास्ते ये लोग ये पाकिस्तान की ISI करेगी। No, they are not trained at all. They have just been told what to do. ये बंदा ये जे मुंडे से जेडे इन्होंने इस फोर्स से विच आए होने हैं, कुछ थोड़ा बहुत कितों पता किया होना है, उन्होंने इन्ना पता है कि तुम ग्रेनेड चको हाथ के उपर, लीवर के उपर हाथ रखो, पिन खिंचो और सिट दो, बस दैट्स ऑल, ये ट्रेनिंग की लोड़ है। सवाल क्यों पूछेंगे, बड़ा सवाल यही पूछेंगे, राजसी धमाके पिछे पाकिस्तान के तार जुड़े होने का दावा किहड़े दावे नूं हवा ते गया? इस सवाल ते असीं चर्चा करांगे, खास पैनल साडे नाल इत्थे स्टूडियो मौजूद है, उन्होंने तुहाडा तारुफ करा रहे हैं, सतेंद्र सिंह बैंस सीनियर पत्रकार ने, बैंस साहब तुहाडा बहुत स्वागत है, चरणजीत सिंह पराठ श्रोमणी अकाली दल तो हैं, हरजीत सिंह गरेवाल भारतीय जनता पार्टी तो, गोविंद मतलाम आदि पार्टी तो, तुहाडा सारे का बहुत स्वागत करते हैं, तो स्वागत असीं मान सिंह जी का भी करते हैं, सबका TIG ने मान सिंह जी, तो मान सिंह जी ने इस चैनल पर इस स्टूडियो बैठ के सब तो पहला इस नैटवर्क के बारे खुलासा किया, तो उही नैटवर्क का खुलासा हुण पंजाब के मुख्यमंत्री कर रहे हैं। DIG साहब, तुहाडी थ्योरी कामयाब रही, कैप्टन अमरिंदर सिंह जो कह रहे हैं वो उसनू तुसी इन बिन मनन दे लई मजबूर हो, ये पूरा मामला समझा दो, पाकिस्तान नाल तार जुड़े आ कि पटियाले नाल तार जुड़े आ जिहड़ा शबनम दी वोटी गिरफ्तार किया? नहीं, जिहड़ा ये वारदात सी, मैं तुहानूं उस दिन भी कहा सीगा कि ये वारदात पार्शली पहला ਇਹ ਹੋ ਇਹਦੇ ਕੁਛ ਬੰਦੇ ਪਹਿਲਾਂ ਫੜੇ ਗਏ ਸੀ। ਪਟਿਆਲਾ ਇਹ ਜਿਹੜਾ ਮੁੰਡਾ ਫੜਿਆ ਗਿਆ ਸੀਗਾ ਸ਼ਬਨਮਦੀਪ ਸਿੰਘ, ਉਹਦੇ ਤੋਂ ਆਲਰੇਡੀ ਇੱਕ ਇਹ ਗ੍ਰਨੇਡ ਅਤੇ ਰਿਵਾਲਵਰ ਬਰਾਮਦ ਹੋਇਆ ਸੀ। ਉਹਨੇ ਇਹ ਗੱਲ ਵੀ ਦੱਸੀ ਸੀ ਕਿ ਉੱਥੇ ਦੇ ਅੰਮ੍ਰਿਤਸਰ ਦਾ ਇੱਕ ਨਾਗੋ ਕੇ ਪਿੰਡ ਦਾ ਵੀ ਮੁੰਡਾ ਹੈਗਾ ਸਰਤਾਜ ਸਿੰਘ,
ही वॉज ऑलसो इनवॉल्व इन दिस पर मुंडिया ने इंटेरोगेशन से यह गल दसी थी कि उन्होंने वो ज़्यादा उन्होंने पता नहीं है उन्होंने तो सिर्फ पैसे दिए गए कह गए थे भी थोड़ा 10 लाख रुपया देवे तो इस करके तुम यह वारदात कर दो तो ज ना ही उन्होंने कोई टारगेट सिलैक्ट उन्होंने इन्हों कहा गया भी कि टारगेट से करने की नहीं कहते भी जितने बंदे कट्ठे होंगे ने उ वारदात कर दो कोई स्पैसीफाई नहीं सी कोई देर वॉज नथिंग स्पैसीफाई तो वो इस करके मकसद ही सिर्फ दहशत फैलाना सीगा होर कोई मतलब है ही नहीं सीगा कोई पोलीटिकल मकसद नहीं सीगा जिवें चर्चावां चलदियां पईयां सी जिवें पोलीटिकल बयानबाजियां होईयां देखो पोलीटिकल पार्टियां दी अपनी अपनी मजबूरी हुंदी आ उन्होंने अपने अपने डिस्कशन करनियां हुंदियां ने बट वट आई से बीइंग ए इनवैसटीगेटिंग ऑफिसर्स एंड बीइंग ए सीनियर ऑफिसर ऑफ द पंजाब पुलिस आई एम अश्योरिंग यू दिस इज ए प्योरली ए टेररिस्ट अटैक एंड विच हैज डन बाय द सपोर्ट ऑफ द पाकिस्तान तुसी कह रहे हो सियासत दी मजबूरी हो सकती है पर पुलिस दी थ्योरी यही है जो कैप्टन ने दसी है नहीं हां बिल्कुल क्योंकि पता क्या गल है जेड़ा ग्रेनेड उत्थे मिलया ना जेड़ा ग्रेनेड ब्लास्ट होके ना ग्रेनेड दा लीवर कर दो ग्रेनेड नू जदों सिट्टदे ने तां ग्रेनेड दा जेड़ा हैगा पिछला पासा बज जांदा ओदे ते दैट इज अ पाकिस्तानी मार्का जेड़ा पटियाले रिकवर होया सी ओ वी पाकिस्तानी अच्छा ग्रेनेड जदों तुसी कहंदे हो पिन कढ़दे आ ਜਦੋਂ ਗ੍ਰੇਨੇਡ ਦਾ ਪਿੰਨ ਕੱਢ ਕੇ ਤੁਸੀਂ ਉਹਨੂੰ ਸੁੱਟਦੇ ਹੋ ਨਾ ਗ੍ਰੇਨੇਡ ਦਾ ਜਿਹੜਾ ਪਿਛਲਾ ਪਾਸਾ ਉਹ ਬਲਾਸਟ ਨਹੀਂ ਹੁੰਦਾ ਉਹਦਾ ਮੂਹਰਲੇ ਵਿੱਚੋਂ ਖੁੱਲ ਕੇ ਨਾ ਉਹਦਾ ਮੂਹਰਲੇ ਪਾਸੇ ਉਹਦੇ ਲਈ ਕੋਈ ਟ੍ਰੇਨਿੰਗ ਦੀ ਲੋੜ ਹੁੰਦੀ ਹੈ ਹੈ ਨਹੀਂ ਗ੍ਰੇਨੇਡ ਚਲਾਉਣ ਦੇ ਲਈ ਸੁੱਟਣ ਦੇ ਲਈ ਕੋਈ ਟ੍ਰੇਨਿੰਗ ਦੀ ਲੋੜ ਨਾਟ ਰਿਕੁਆਇਰਡ ਅੱਛਾ ਲਿਵਰ ਹੁੰਦਾ ਉਹਦੇ ਚ ਐ ਉਂਗਲ ਐ ਕਿਹੜਾ ਮਰਜ਼ੀ ਕਰ ਸਕਦਾ ਉਂਗਲ ਤੁਸੀਂ ਕਿਹੜਾ ਮਰਜ਼ੀ ਕਰ ਸਕਦੇ ਕੋਈ ਦਿੱਕਤ ਹੀ ਨਹੀਂ ਕੋਈ ਮੈਂ ਤਾਂ ਸਟਾਵਾਂਗੇ ਦਿਸ ਨੋ ਪ੍ਰੋਬਲਮ ਮੈਂ ਸਿੱਟਿਆ ਹੋਏ ਅੱਛਾ ਹੋਰ ਕੀ ਮਾਨ ਸਿੰਘ ਜੀ ਸਾਨੂੰ ਟ੍ਰੇਨਿੰਗ ਦਿਵਾਉਂਦੇ ਨੇ ਠੀਕ ਹੈ ਮਾਨ ਸਿੰਘ ਥੋੜਾ ਮੈਂ ਸੰਜੀਦਾ ਵਿਸ਼ੇ ਤੇ ਉਹਨੂੰ ਲੈ ਕੇ ਆਉਂਗਾ ਮਾਨ ਸਿੰਘ ਜੀ ਤੁਸੀਂ ਬਹੁਤ ਐਸਆਈਟੀ ਦੇ ਵਿੱਚ ਰਹੇ ਹੋ ਖੁਦ ਤੁਸੀਂ ਡੀਆਈਜੀ ਰਹੇ ਹੋ ਬੜੀਆਂ ਇਨਵੈਸਟੀਗੇਸ਼ਨਸ ਤੁਸੀਂ ਕੀਤੀਆਂ ਹੈਗੀਆਂ ਤੇ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ ਇੱਕ ਇਨਵੈਸਟੀਗੇਸ਼ਨ ਦੀ ਉਹਦੇ ਲਈ 72 ਘੰਟੇ ਪਹਿਲੇ ਬਹੁਤ ਮਹੱਤਵਪੂਰਨ ਮੰਨੇ ਜਾਂਦੇ ਆ ਇਹ 72 ਘੰਟੇ ਇਸ ਮਾਮਲੇ ਨੂੰ ਹੱਲ ਕਰਨ ਦੇ ਲਈ ਬੜੇ ਮਹੱਤਵਪੂਰਨ ਮੰਨੇ ਗਏ ਮਾਨ ਸਿੰਘ ਜੀ ਇਸ ਥਿਊਰੀ ਦੇ ਨਾਲ ਜਾਇਆ ਜਾਵੇ ਕਿ 72 ਘੰਟੇ ਦੇਣੇ ਚਾਹੀਦੇ ਆ ਪੋਲੀਟੀਕਲ ਬਿਆਨਬਾਜ਼ੀ ਤੋਂ ਪਹਿਲਾਂ ਇਹ ਮੈਂ ਬਿਲਕੁਲ ਇਸ ਗੱਲ ਨਾਲ ਮੈਂ ਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਕੋਈ ਵਾਰਦਾਤ ਹੋਵੇ ਥੋੜ੍ਹਾ ਟਾਈਮ ਦਿਓ ਕਿਉਂਕਿ ਪਹਿਲਾਂ ਜਿਹੜਾ ਬਿਗਨਿੰਗ ਦੇ ਵਿੱਚ ਪਹਿਲੇ 72 ਘੰਟੇ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ ਕਿਸੇ ਕੇਸ ਨੂੰ ਟਰੇਸ ਕਰਨ ਵਾਸਤੇ ਜਿੰਨੇ ਕਲਿਊ ਮਿਲਣੇ ਹੁੰਦੇ ਨੇ ਉਹ 72 ਘੰਟਿਆਂ ਦੇ ਅੰਦਰ ਹੀ ਮਿਲ ਜਾ ਮਿਲਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਠੀਕ ਹੈ ਚਾਨੀ ਬਰਾੜ ਦਾਦੂ ਵਾਲੀ ਥਿਊਰੀ ਕਦਰ ਗਈ ਧਰਤੀ ਤਿਆਰ ਹੁੰਦੀ ਹੈ ਪਹਿਲਾਂ ਮਾਹੌਲ ਉਸਾ ਬਣਦਾ ਪਹਿਲਾਂ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਕਿਸੇ ਦੀਆਂ ਭੜਕਦੀਆਂ ਕਿਸੇ ਦੀਆਂ ਕਿਸੇ ਬੜਾ ਕੁਛ ਇਹਦੇ ਵਿੱਚ ਕੰਮ ਕਰਦਾ ਹੁੰਦਾ ਇਹ ਇੱਕ ਦਿਨ 'ਚ ਨਹੀਂ ਇਹ ਵਾਪਰ ਗਿਆ ਹੋਣਾ ਬੜੇ ਦਿਨਾਂ ਦੇ ਇਹਦੇ 'ਤੇ ਕਾਰਵਾਈ ਹੋ ਰਹੀ ਹੈ ਪਹਿਲਾਂ ਉਹਨਾਂ ਦੇ ਬੰਦੇ ਆਪਦੇ ਜਣੇ ਮਨੋ ਇਹ ਸਮਝਦੇ ਆ ਕਿ ਅਸੀਂ ਕੀ ਕਰੀਏ ਜਾਂ ਕਿੱਧਰ ਨੂੰ ਅਟੈਕ ਕਰੀਏ ਜਾਂ ਕੀ ਕਰੀਏ ਪਹਿਲੀ ਗੱਲ ਤਾਂ ਇਹ ਮਾਹੌਲ ਜਿਹੜਾ ਪੰਜਾਬ ਦਾ ਸਿਰਜਿਆ ਜਾ ਰਿਹਾ ਜਿਹੜੇ ਅੱਜ ਇੱਕ ਕਾਂਗਰਸੀ ਲੀਡਰ ਤਾਂ ਕਹਿ ਰਿਹਾ ਕਿ ਦਾਦੂਵਾਲ ਨੂੰ ਦੀ ਜਿਹੜੀ ਹੈਗੀ ਇਨਕੁਆਇਰੀ ਹੋਣੀ ਚਾਹੀਦੀ ਉਹ ਪੰਜਾਬ ਨੂੰ ਅੱਗ ਲਾ ਰਹੇ ਆ ਇੱਕ ਕਾਂਗਰਸੀ ਮੰਤਰੀ ਜਾ ਕੇ ਉੱਥੇ ਵਾਰ ਵਾਰ ਮੀਟਿੰਗਾਂ ਕਰਦੇ ਆ ਇਹ ਚਲੋ ਸਾਡੀ ਗੱਲ ਛੱਡੋ ਹੁਣ ਤਾਂ ਇਹਨਾਂ ਦੇ ਆਪਦੇ ਵੀ ਕਹਿਣ ਲੱਗ ਗਏ ਇਹ ਜਿਹੜੀ ਹੈ ਇਸ ਚੀਜ਼ ਨੂੰ ਹਵਾ ਮਿਲਦੀ ਹੈ ਇੱਕ ਗੱਲ ਪਰ ਮੈਂ ਜਿਹੜਾ ਐਡੀ ਛੇਤੀ ਸਰਕਾਰ ਨੇ ਪਲੱਸ ਇਹ ਕਹਿ ਲਈਏ ਪੁਲਿਸ ਜਿਹੜੀ ਹੈ ਖਾਸ ਕਰਕੇ ਇਹਦੇ 'ਚ ਵਧਾਈ ਦੀ ਪਾਤਰ ਹੈ ਕਿ ਇਹ ਸੋਲਵ ਕੀਤਾ ਔਰ ਘੱਟੋ ਘੱਟ ਪੰਜਾਬ ਵਾਸੀਆਂ ਨੂੰ ਇਸ ਗੱਲ ਤੋਂ ਰਿਲੀਫ ਮਿਲੀ ਹੈ ਕਿ ਜਿਹੜਾ ਤੁਰੰਤ ਲੱਗਦਾ ਸੀ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਅੱਤਵਾਦ ਦਾ ਸਾਇਆ ਜਿਹੜਾ ਸਾਡੇ 'ਤੇ ਆਉਣ ਲੱਗਿਆ ਸ਼ਾਇਦ ਉਹਦੇ 'ਚੋਂ ਅਸੀਂ ਕੁਛ ਨਾ ਕੁਛ ਰਿਲੀਫ ਮਹਿਸੂਸ ਕਰਦੇ ਹਾਂ ਵਰਨਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਹੈ ਰਾਮਪੁਰੇ ਦੇ ਵਿੱਚ ਕੱਲ੍ਹ ਪਰਸੋਂ ਕੀ ਹੋਇਆ ਉਹ ਤੋਂ ਪਹਿਲਾਂ ਤੁਸੀਂ ਆਪਦੇ ਆਪ ਨੂੰ ਬੈਕਫੁੱਟ ਤੇ ਮਹਿਸੂਸ ਨਹੀਂ ਕਰਦੇ ਪੰਜਾਬ ਪੁਲਿਸ ਵਧਾਈ ਦੀ ਪਾਤਰ ਮੈਂ ਆਪਦੇ ਆਪ ਨੂੰ ਬੈਕਫੁੱਟ ਤੇ ਮਹਿਸੂਸ ਨਹੀਂ ਕਰਦੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕੀਤੀ ਪੰਜਾਬ ਜੇ ਵਸਦਾ ਤੇ ਸ਼ਾਂਤ ਰਵੇ ਤਾਂ ਬੈਕਫੁੱਟ ਤੇ ਕੌਣ ਰਹਿੰਦਾ ਫਰੰਟ ਫੁੱਟ ਤੇ ਕੌਣ ਹੁੰਦਾ ਤਾਂ ਸਮਾਂ ਦੱਸਦਾ ਹੁੰਦਾ ਪਰ ਮੈਂ ਇਹ ਕਹਿਣਾ ਕਿ ਸਾਡੇ ਲਈ ਸਭ ਤੋਂ ਵੱਡਾ ਮੈਂ ਇਸ ਬਿਆਨ ਦੀ ਗੱਲ ਕਰ ਰਿਹਾ ਉਸ ਸਪੈਸੀਫਿਕ ਬਿਆਨ ਦੀ ਗੱਲ ਕਰ ਰਿਹਾ ਮੈਂ ਜਿਸ ਕਿਸਮ ਦੀਆਂ ਤਾਕਤਾਂ ਨੂੰ ਉਹ ਚਾਹ ਦੇ ਰਹੇ ਨੇ ਮੈਂ ਕਹਿਣਾ 20 ਕਰੋੜ ਰੁਪਏ ਉਹਦੇ ਅਕਾਊਂਟ 'ਚ ਕਿਉਂ ਨਹੀਂ ਆਇਆ ਤੁਹਾਡੇ 'ਚ ਕਿਉਂ ਨਹੀਂ ਆਇਆ ਉਹਦੇ 'ਚ ਕਿਉਂ ਆਇਆ ਅਸੀਂ ਜਿਹੜੀ ਗੱਲ ਤੁਸੀਂ ਤਾਂ ਤਾਰ ਜੋੜੇ ਸੀਗੇ ਤੁਸੀਂ ਤਾਂ ਤਾਰ ਜੋੜੇ ਸੀ ਤੇ ਮੈਂ ਤਾਂ ਸਵਾਲ ਬੜਾ ਸਪੈਸੀਫਿਕ ਮੈਂ ਮੇਰਾ ਕੇਬੀ ਜੀ ਇਹ ਹੈ ਵੀ ਤੁਹਾਡੇ ਅਕਾਊਂਟ 'ਚ ਕਿਉਂ ਨਹੀਂ ਆਇਆ ਉਹਦੇ ਕਿਉਂ ਆਇਆ ਤੇ ਜੇ ਉਹਦੇ 'ਚ ਆਇਆ ਅਸੀਂ ਓਬਜੈਕਟ ਕੀਤਾ ਤੇ ਸਰਕਾਰ ਕਿਉਂ ਨਹੀਂ ਉਹਦੀ ਪੜਤਾਲ ਕਰਦੀ ਗੱਲ ਤਾਂ ਸਿੱਧੋ ਸਿੱਧੀ ਇਹ ਹੈਗੀ ਨਾ ਸਿੰਦਰ ਮੈਸ ਜੀ ਕੈਪਟਨ ਮਨਿੰਦਰ ਸਿੰਘ ਨੇ ਜਿਹੜਾ ਸਾਰਾ ਇਹ ਖੁਲਾਸਾ ਕੀਤਾ ਹੈਗਾ ਸ਼੍ਰੋਮਣੀ ਅਕਾਲੀ ਦਲ ਸਿਰਫ ਪੰਜਾਬ ਪੁਲਿਸ ਨੂੰ ਵਧਾਈ ਦੇ ਰਿਹਾ ਆਪਦੇ ਬਿਆਨ ਤੇ ਅਜੇ ਵੀ ਕਾਇਮ ਹੈ ਦੇਖੋ ਦਾਦੂਵਾਲ ਨਾਲ ਤਾਂ ਇੱਕ ਮੈਂ ਕਹੂੰਗਾ ਸੁਖਬੀਰ ਬਾਦਲ ਦੀ ਅਕਾਲੀ ਦਲ ਦੀ ਵੀ ਨਹੀਂ ਸੁਖਬੀਰ ਬਾਦਲ ਦੀ ਇੱਕ ਪਰਸਨਲ ਤੁਸੀਂ ਐਨਮਿਟੀ ਕਹਿ ਸਕਦੇ ਹੋ ਕਿ ਬੜੇ ਦੇਰ ਤੋਂ ਚੱਲਦੇ ਜਿੰਨੀ ਦੇਰ ਇਹਨਾਂ ਦੀ ਸਰਕਾਰ ਰਹੀ ਹੈ ਉੰਨੀ ਦੇਰ ਦਾਦੂਵਾਲ ਨੂੰ ਕਿੰਨੀ ਵਾਰੀ ਅਰੈਸਟ ਕੀਤਾ ਗਿਆ ਕਿੰਨੀ ਵਾਰੀ ਨੂੰ ਹਰਾਸ ਕੀਤਾ ਗਿਆ ਉਹ ਤਾਂ ਗੁਰਦੁਆਰੇ ਨੂੰ ਲੈ ਕੇ ਝਗੜਾ ਹੈਗਾ ਐਕਚੁਅਲੀ ਪਿੰਡ ਦੇ ਵਿੱਚ ਫਿਰ ਰਵਨੀਤ ਬਿੱਟੂ ਨੂੰ ਵੀ ਤੁਸੀਂ ਇੱਦਾਂ ਹੀ ਕਹਿ ਦਿਓ ਰਵਨੀਤ ਬਿੱਟੂ ਦੇ ਆਪਦਾ ਇੱਕ ਮਸਲਾ ਹੈਗਾ ਇੱਦਾਂ ਕਹੋ ਕਿ ਰਵਨੀਤ ਬਿੱਟੂ ਨੂੰ ਵੀ ਇੱਦਾਂ ਦੇਖੋ ਜਿਹੜੇ ਪੋਲਿਟਿਕਸ ਹੈ ਨਾ ਅਕਾਲੀ ਦਲ ਦੀ ਪੋਲਿਟਿਕਸ ਜਿਹੜੀ ਆ ਉਹ ਬਿਲਕੁਲ ਤੁਸੀਂ ਇਹ ਕਹਿ ਸਕਦੇ ਉਹਨਾਂ ਦੇ ਪਰਿਵਾਰ ਚੋਂ ਇੱਕ ਬੰਦਾ ਗਿਆ ਉਹ ਇਸ ਕਰਕੇ ਸਵਾਲ ਕਰਦੇ ਪਿਆ ਨਹੀਂ ਨਹੀਂ ਉਹ ਠੀਕ ਹੈ ਦੇਖੋ ਹਰ ਇੱਕ ਸਿਚੁਏਸ਼ਨ ਦਾ ਅਲੱਗ ਕਾਰਨ ਹੁੰਦੇ ਨੇ ਜਿਹੜੀ ਇਹ ਦਾਦੂਵਾਲ ਤੁਸੀਂ ਦਾਦੂਵਾਲ ਦਾ ਸਵਾਲ ਪੁੱਛਿਆ ਮੈਂ ਦਾਦੂਵਾਲ ਦਾ ਦੇ ਰਵਨੀਤ ਬਿੱਟੂ ਨੇ ਵੀ ਦਾਦੂਵਾਲ ਤੇ ਸਵਾਲ ਚੁੱਕਿਆ ਨਾ
मैं दोनों दोनों सवालों को इकट्ठा करके देख रहा हूं, क्योंकि बार बार रवनीत बिट्टू की प्ली लेंदे आ कि रवनीत बिट्टू ने क्या असी भी कह रहे हैं। चलो रवनीत बिट्टू दे होर कारण हो सकते हैं, मैं मैनू ओदी डिटेल च मैं नहीं जाना चाहता इस वक्त, क्योंकि मैं ये तुसी सवाल इन्हां बारे पुछिया सीगा ते मैं उही जवाब दूंगा, क्योंकि वो एक गुरुद्वारे का झगड़ा एक्चुअली उत्थे पिंड दे विच जिहदे उत्ते कब्जा करन वास्ते सारे रौला रहिंदा कि वो इतिहासक गुरुद्वारा है, गैर इतिहासक है, दादूवाल दादा ते कब्जा हैगा, इन्हां ने बड़ी बारी छडाउण की कोशिश की है। सो वो सारी झगड़े नूं अलग रखिए आपां, वो एक सियासत उस लैवल ते हो रही है, पर जिहड़ी इहदे विच मैं भी एप्रीशिएट करूँगा कि जो पंजाब पुलिस ने सॉल्व किया वो बहुत वधिया एक काम उन्होंने किया, बहुत अचीवमेंट उन्होंने हैगी है। पर एक मैं जी गल ऐड करनी चाहूँगा कि ये जिमें इन्होंने बराड़ साहब ने कहा कि माहौल सिरजा जाता है, तो माहौल सिरजा कोई हूँ एकदम तो सिरजा नहीं गया, ये वास्ते बड़े लंबे समय तो ही इदा का ग्राउंड बन रही है। वो वास्ते सारिया सरकार जिम्मेवार ने, अनइंपलायमेंट है जी लोअरमेंट। मैं इस सवाल से उठा, छोटा ब्रेक लेना, ब्रेक बाद तो वापस आवे। मुलजमान का क्रिमिनल रिकॉर्ड नहीं है गा, इशारा की है गा पंजाब की जवानी को कितने इस्तेमाल तो नहीं किया जा रहा है। एक गल खुद कैप्टन अमरिंदर सिंह पंजाब के मुख्यमंत्री कह रहे हैं कि मुलजमान का क्रिमिनल रिकॉर्ड नहीं है, तो इसका इशारा बहुत बड़ा है, इसको समझने की जरूरत हैगी। ब्रेक तो वापस आके संजय सिंह बैंस ने जो सवाल चुकया है उस सवाल से वापस आवे। राजसी धमाके पिछे पाकिस्तान के तार जुड़े होने का दावा, कि दावे हवा दे गया। हरजीत गरेवाल, भारतीय जनता पार्टी की टिप्पणी इस पर। इस तरह भारतीय जनता पार्टी हमेशा जो भी टैररिज्म है वो सुरक्षा एजेंसियां ते सरकार दे नाल हुंदी है, और असी टैररिज्म के खिलाफ हाँ, किसी भी किस्म का हो सच्चाई कही है, और जिहड़े लोग सवाल चुकते हैं वो पंजाब च आतंकवाद वधाउण दे इच्छुक ने। और जिहड़ा मैं पहला अपनी गल कहना, मैनूं पूरा कह लैण देना, जिहड़ा पंजाब पुलिस ने असीं पहला भी कहने कि पंजाब पुलिस बहुत सक्षम है और टैररिज्म नूं रोक सकती है, पर जिहड़ी असी उस चीज़ के खिलाफ हाँ जिहड़ा पुलिस स्टेशन के अंदर राजनीतिकरण उहदा कीता जा रहा फोर्सेस दा, असी उहदे खिलाफ हुंदे आ। असी कदे पंजाब पुलिस दे खिलाफ नहीं गए। राजनीतिकरण हुण भी चल रहा, झूठे मुकदमे बनाउणा पहलां दा चल रहा, वो पहलां दा पहलां वाले तो पुछिओ मेरे नाल जिहड़ी गल करनी, मैं जिहड़ी गल कह रहा मैं जिहड़ी गल कह रहा मेरे मुंह पाए कोई गल ना कहो। गरेवाल साहब पहलां वाले च नहीं रहे तुसीं, असीं हैगे भाई वाले नहीं सीगे, असीं डट के नाल आ, अज भी हैगे आ, उहनां नूं बदनाम करन दी कोशिश कीती जा रही है। फिर एक होना कि साडी सरकार दे दौरान राजनीतिकरण कई हफ्ते तो चल रहा, फिर असीं अमन शांति कायम रखी, टैररिज्म नूं नत्थ पा के रखी, सरदार प्रकाश सिंह बादल अमन शांति दे प्रतीक बणे। इसे लई मैं पंजाब सरकार नूं भी बेनती करदा और कांग्रेस नूं भी प्रार्थना करदा, सुनील जाखड़ जी ने और अपने जिहड़े मिनिस्टर ने सरदार नवजोत सिंह सिद्धू, सुखी रंधावा, तृप्त रिंदर बाजवा और इधर फूलका साहब ते खहरा साहब जो जो करते हैं, इन्हां सारयां नूं रोकिया जाना चाहिए, इन्हां नूं थोड़ा जिहा पंजाब ते जवानी ते रहम करना चाहिए। एक मिनट मेरी गल सुन लो, पहला बोलो जल्दी ना करो, पंजाब दी जवानी दा ये फिर दोबारा घाण करवाना चाहुंदे आ, ये अपने हित साधन दे लई ये काम करदे आ, अपने वोट बैंक दे लई करदे, और बरगाड़ी जिहड़ा मसला इन्हां ने पड़काया होया रोज ये बुला रहे आ, उहदे चों निकल कुछ नहीं रहा। मैं ये प्रार्थना करदा कि तुसीं जो बरगाड़ी दा करना, जिहनूं फांसी चलाउणा चाहुंदे चढ़ा दो, पर उहदा इस तरह प्रचार ते प्रसार ना करो जो तुसीं कर रहे हो। इस मित्र तुसीं इस्तेमाल कर रहे हो जिहड़ा बयान तुहाडे लीडर ने दित्ता है चस फुलका ने, उस बयान दा हवाला दे रहे आ, सुखपाल सिंह खहरा का बयान का भी हवाला दे रहा है, सुखपाल सिंह खहरा बारे तो टिप्पणी नहीं करोगे, मैं लगता एच एस फुलका बारे तो टिप्पणी कर सकते। देखो के पी सिंह गल यह है, इस गल कोई शक नहीं कि पंजाब लॉ एंड ऑर्डर की हालत लगातार बिगड़ रही है। जिदा बराड़ साहब ने पहला क्या, चाहे वह रामपुरा फूल का मामला हो, चाहे वह नाभे की डकैती का मामला हो, चाहे आह ब्लास्ट का मामला हो, चाहे कल जो सा खहरा ग्रुप नाल चले गए साडे एक्स प्रेजिडेंट अमृतसर के सुरेश जी, उन्होंने गोलियां मारन का अमृतसर हमला हो ते गल हो, चाहे अज एक न्यूज़ आ रही है कि पटियाला त्रिपड़ी थाने का जो कोई मुलाजम है वो डेड बॉडी भी भाखड़ा के मिली है। मतलब यह सारिया गल् जाहर कर दें कि पंजाब लॉ एंड ऑर्डर की बड़ी बड़ी समस्या गई। पर दूजी गल, जिस तरीके नाल पंजाब पुलिस ने मामला सुलझाया, गोविंदर मित्तल भाषण देने लिए आए हो तुसी इत्थे, गोविंदर मित्तल नहीं, मैं सवाल बड़ा सीधा कीता सी, मेरे सवाल दा जवाब दिया करो, नहीं मैनूं अपनी तुसी नहीं जवाब देना, तुसी कह दो मैं जवाब नहीं दे सकदा, बिल्कुल दे के जाऊंगा तुहाडे सवाल दा जवाब, सवाल कीता फुलका साहब ने जिहड़ा बयान दित्ता सी उहदा जवाब तुहाडे कोल नहीं, तुसी तां तुसी दा इत्थे भाषण देण लग पए, नहीं नहीं मैं सवाल बड़ा सिंपल कीता, गोविंदर मित्तल दा जवाब दोगे कि नहीं, मैनूं एक मिंट ही मिलेगा तुहाडे, नहीं नहीं मैनूं उहदा जवाब दो, मैनूं एक मिंट ही मिलेगा तुहाडे, पहलां उहदा जवाब दो, पूरा टाइम मिलेगा, पूरा टाइम मिलेगा, जिन्ने पैनलिस्ट एच एस फुलका साहब पहलां एच एस फुलका दी टिप्पणी ते जवाब दे सकदे हो, एच एस फुलका ट्वीट आ गया, कहिंदा मेरे बयान नूं गलत तोड़ मरोड़ के पेश कीता, फिर भी उन्होंने सॉरी फील कीती है, उन्होंने ट्वीट आ चुका है, कार्रवाई करूगी, कादी कार्रवाई, सॉरी कार्रवाई करूगी, कादी नो कार्रवाई, कोई नो एक्शन,
कोई बनती नहीं, जो मर्जी को कही जाए। सॉरी कहता उन्होंने, कहता मेरे बयान गलत तोड़ मरोड़ के पेश किया। फौज मुखी का कोई रोल नहीं बेचते उन्होंने, फौज मुखी जो बयान आम आदमी पार्टी उन्होंने बयान तो आदि पासे कर दी, फुलका साहब ने तो कर लिया। उन्होंने कोई बयान हजे दिता ही नहीं, की बयान उन्होंने, उन्होंने कहा कि एप्रीहेंशन है कि फौज के हो सकता फौज ने करवाया होवे, उन्होंने यही बयान किया सीगा, उन्होंने सॉरी फील कर लिया। फौज मिनिस्टर का कोई काम नहीं करती, तुसी आप ही एडमिट करदे हो बैठ के। ना ना ना, उन्होंने कहा आपकी गल पूरी कर ली। नहीं नहीं नहीं, उन्होंने एप्रीहेंशन जाहिर की है, उन्होंने कोई ब्लेम नहीं किया, एप्रीहेंशन सी, फिर भी उन्होंने सॉरी फील कर लिया उस गल के उत्ते। दूजी गल जी मैं कहनी चाहना कि जिस तरह पंजाब पुलिस ने मसला सुलझाया, हो सकता मैं चाहना पंजाब पुलिस तो कि जो मौड़ ब्लास्ट होया जिसे सानू अटैक किया गया आम आदमी पार्टी ने करवाया। मैं इस सवाल ते आ रहा सी, हाँ, देखो ठीक है, जिस तरह दादूवाल नू अटैक किया गया सानू भी आम आदमी पार्टी ने उस टाइम इलेक्शन के टाइम अटैक किया गया कि मौड़ ब्लास्ट आम आदमी पार्टी ने करवाया। इसे सवाल ते आ रहा, मैं यही सवाल लैके आना चाहता सीगा। मान सिंह जी 72 घंटिया दे विच ए सॉर्ट आउट हो गया, 72 घंटिया दे विच ओ भी हो जाना चाहिदा सी, ओ क्यों नहीं होया? ਉਹ ਤਾਂ ਚੋਣਾਂ ਤੋਂ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ ਫਿਰ ਸੌਟ ਆਊਟ। ਉਸ ਵੇਲੇ ਜਿਹੜੇ ਇਨਵੈਸਟੀਗੇਟਿੰਗ ਅਫਸਰ ਸੀ ਜਾਂ ਉਸ ਵੇਲੇ ਦੇ ਜੋ ਵੀ ਅਫਸਰ ਸੀ ਕਿ ਇਹ ਤਾਂ ਉਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਸੀਗੀ। ਹਰੇਕ ਜਿਹੜੇ ਹਰੇਕ ਵਾਰਦਾਤ ਹੁੰਦੀ ਹੈ ਉਹਦਾ ਇਹ ਇਮੀਡੀਏਟਲੀ ਨਹੀਂ ਹੁੰਦਾ, ਕਈ ਵਾਰ ਕਿ ਇਮੀਡੀਏਟਲੀ ਲੀਡ ਮਿਲ ਜੇ, ਕਈ ਵਾਰ ਇਮੀਡੀਏਟਲੀ ਮਿਲ ਜਾਂਦੀ ਹੈ ਕਿਉਂਕਿ ਸਰਕਮਸਟਾਂਸਸ ਉਸ ਮਾਮਲੇ ਵਿੱਚ ਪੁਲਿਸ ਦਾ ਸਿਆਸੀਕਰਨ ਤਾਂ ਨਹੀਂ ਸੀ। ਹੁਣ ਤਾਂ 20 ਮਹੀਨੇ ਹੋ ਚੁੱਕੇ ਨੇ, ਅਸੀਂ ਇਹਦੇ ਬਾਰੇ ਚ ਮੈਂ ਇਹਦੇ ਬਾਰੇ ਕੋਈ ਕਮੈਂਟਸ ਨਹੀਂ ਦੇਣਾ ਚਾਹੁੰਦਾ ਵੈਦਰ ਪੁਲਿਸ ਦਾ ਸਿਆਸੀਕਰਨ ਹੈ ਸੀ ਜਾਂ ਨਹੀਂ ਹੈ। ਦਿਸ ਇਜ਼ ਨੋਨ ਟੂ ਐਵਰੀਬਾਡੀ, ਇਹਦੇ ਤਾਂ ਸਵਾਲ ਕੋਈ ਹੈ ਹੀ ਨਹੀਂ ਹੈਗਾ, ਜਾਂ ਸਭ ਨੂੰ ਹੀ ਪਤਾ ਹੈਗਾ। ਕੋਰਟ ਮੰਡੀ ਦਾ ਕੋਈ ਸਵਾਲ ਨਾ ਕਰਿਆ ਕਰੀਏ। ਨਹੀਂ ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਤਾਂ ਪੁਲਿਸ ਦੇ ਸਿਆਸੀਕਰਨ ਦੀ ਗੱਲ ਕਰ ਰਿਹਾ ਤੁਹਾਨੂੰ। ਦਿਸ ਫੈਕਟ ਇਜ਼ ਨੋਨ ਟੂ ਐਵਰੀਬਾਡੀ, ਐਵਰੀ ਪੰਜਾਬੀ ਨੋਜ਼ ਵਾਟ ਇਜ਼ ਹੈਪਨਿੰਗ ਐਂਡ ਆਲ ਅਦਰ। ਸੋ ਜਿੱਥੇ ਤੱਕ ਉਸ ਵਾਰਦਾਤ ਦਾ ਸਵਾਲ ਹੈਗਾ, ਉਹ ਜਿਹੜੀ ਸੀਗੀ ਉਸ ਵੇਲੇ ਉਹ ਵੀ ਨੂੰ ਵੀ ਜ਼ਿਆਦਾ ਘੁਮਾਇਆ ਗਿਆ, ਹਾਲਾਂਕਿ ਉਹਦੇ ਪਰਪਜ਼ ਕਿਸੇ ਹੋਰ ਸੀਗਾ ਕਿਉਂਕਿ ਉਸ ਐਂਗਲ ਤੋਂ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ, ਪ੍ਰੋਪਰ ਹੋਈ ਨਹੀਂ। ਸਿੰਦਰ ਬੈਂਸ ਜੀ, ਮੁੜ ਮੰਡੀ ਜਿਹੜਾ ਧਮਾਕਾ ਹੋਇਆ ਉਸ ਨੂੰ ਇਹਨਾਂ ਸਾਰੇ ਮਾਮਲਿਆਂ ਨੂੰ ਜੋੜ ਕੇ ਦੇਖਣਾ ਚਾਹੀਦਾ ਕਿ ਨਹੀਂ ਚਾਹੀਦਾ? ਮੈਂ ਸਾਰਿਆਂ ਦੀ ਗੱਲ ਕਰ ਰਿਹਾ, ਟਾਰਗੇਟ ਕਿਲਿੰਗ ਪੰਜਾਬ ਦੇ ਵਿੱਚ ਹੋਈ, ਉਹਨਾਂ ਨੂੰ ਵਿੱਚ ਕਈ ਮਾਮਲੇ ਮੋਸਟਲੀ ਮਾਮਲੇ ਜਿਹੜੇ ਸੁਲਝਾ ਦਿੱਤੇ ਗਏ, ਜਿਹੜਾ ਸਾਰਾ ਸੀਰੀਜ਼ ਸੀਗੀ ਉਸ ਨੂੰ ਜੋੜੀਏ ਕਿ ਨਾ ਜੋੜੀਏ? ਬਿਲਕੁਲ ਨਹੀਂ, ਮੌੜ ਮੰਡੀ ਦਾ ਜਿਹੜਾ ਸੀਗਾ ਬਿਲਕੁਲ ਹੀ ਅਲੱਗ, ਜਿਹੜੀ ਉਹਦੀ ਕਾਰਨ ਸੀਗੇ ਅਲੱਗ ਸਿਚੁਏਸ਼ਨ ਸੀਗੀ, ਇਲੈਕਸ਼ਨ ਸੀਗੀ, ਇਲੈਕਸ਼ਨ ਦੇ ਵਿੱਚ ਜਾਣ ਬੁੱਝ ਕੇ ਜਿਵੇਂ ਉਹ 'ਚ ਡੇਰਾ ਪ੍ਰੇਮੀਆਂ ਦਾ ਵੀ ਨਾਂ ਆਇਆ ਕਿ ਉਹਨਾਂ ਨੇ ਕਰਵਾਇਆ, ਪਰ ਕਰਵਾਇਆ ਕਹਿੰਦੇ ਵਾਸਤੇ ਆ ਟੂ ਕਿਸੇ ਪੋਲੀਟੀਕਲ ਪਾਰਟੀ ਨੂੰ ਗੇਨ ਹੋਵੇ ਉਹਦੇ ਵਿੱਚ। ਸੋ ਉਸ ਵਕਤ ਕਿਸੇ ਦਾ ਪਾਰਟੀ ਦਾ ਨੁਕਸਾਨ ਕਰਨ ਵਾਸਤੇ ਜਾਂ ਗੇਨ ਵਾਸਤੇ ਉਹ ਸਾਰਾ ਧਮਾਕਾ ਹੋਇਆ ਸੀਗਾ। ਉਸ ਵਕਤ ਵੀ ਸਵਾਲ ਉਠਾਏ ਗਏ ਸੀਗੇ ਕਿ ਇਲੈਕਸ਼ਨ ਤੋਂ ਚੰਦ ਦਿਨ ਪਹਿਲਾਂ ਹੀ ਖਾਲਿਸਤਾਨ ਦਾ ਜਿਹੜਾ ਆਹੂਆ ਖੜਾ ਕੀਤਾ ਗਿਆ ਪੰਜਾਬ ਦੇ ਵਿੱਚ ਔਰ ਇੱਕ ਬੰਬ ਬਲਾਸਟ ਕਰਾ ਕੇ ਜਿਹੜੇ ਧਮਾਕੇ ਤੋਂ ਬਾਅਦ ਵੀ ਇਹ ਗੱਲਾਂ ਕੀਤੀਆਂ ਗਈਆਂ। ਨਹੀਂ, ਇਸ ਤਰ੍ਹਾਂ ਦੇਖੋ, ਇਹ ਗੱਲ ਠੀਕ ਹੈ ਤੁਹਾਡੀ, ਇਹਦੇ 'ਚ ਦੇਖੋ ਜਿਹੜੇ ਆਪਣਾ ਯੂਥ ਹੈ ਉਹਦੇ 'ਚ ਜਿਹੜੇ ਮੁੰਡੇ ਇਨਵੋਲਵ ਹੈ, ਤੁਸੀਂ ਜਿਵੇਂ ਕਿਹਾ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਇਹ ਬੜੀ ਸਿਗਨੀਫੀਕੈਂਟ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਜਿਹੜੀ ਅਨਪਲਾਇਮੈਂਟ ਹੋ ਚੁੱਕੀ ਆ, ਇੰਨੀ ਜ਼ਿਆਦਾ ਫਰਸਟ੍ਰੇਸ਼ਨ ਉਸ ਯੂਥ ਦੇ ਵਿੱਚ ਹੈ, ਬਹੁਤ ਸਾਰੇ ਗੈਂਗਸਟਰ ਜਿਹੜੇ ਬਣ ਰਹੇ ਹੈ, ਕੁਛ ਟੈਰੋਰਿਜ਼ਮ ਨਾਲ ਜੁੜ ਗਿਆ, ਇਹਨਾਂ ਨੂੰ ਹੋ ਸਕਦਾ ਮੁੰਡਿਆਂ ਨੂੰ ਇਸ ਗੱਲ ਦਾ ਆਭਾਸ ਵੀ ਨਾ ਹੋਵੇ ਕਿ ਅਸੀਂ ਕੀ ਕਰਨ ਜਾ ਰਹੇ ਹਾਂ, ਉਹਨਾਂ ਨੂੰ ਕੁਛ ਲਾਲਚ ਦਿੱਤਾ ਹੋਏਗਾ ਪੰਜਾਬ ਦੀ ਜਵਾਨੀ ਔਰ ਬਹੁਤ ਵਾਰੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਟੈਰਰ ਅਟੈਕ ਹੈ, ਇਹ ਜ਼ਰੂਰੀ ਨਹੀਂ ਕਿ ਪਾਕਿਸਤਾਨ ਦਾ ਹੱਥ ਹੋਵੇ। ਚਲੋ ਇਹਦੇ 'ਚ ਆਈ ਐੱਸ ਆਈ ਦੇ ਕਿਉਂਕਿ ਮਾਰਕ ਮਿਲੇ ਆ, ਤੋ ਇਸ ਕਰਕੇ ਉਹਨਾਂ ਨੇ ਕੀਤਾ, ਬਹੁਤ ਵਾਰੀ ਲੋਕਲਾਈਜ਼ਡ ਵੀ ਜਿਹੜੇ ਟੈਰਰ ਐਕਸ਼ਨ ਹੁੰਦੇ ਆ। ਸੋ ਇਹਦੇ 'ਚ ਕਿਉਂਕਿ ਇਹਦੇ ਸਬੂਤ ਮਿਲੇ, ਚਲੋ ਇਹਨਾਂ ਦੀ ਗੱਲ ਨੂੰ ਮੈਂ ਜਸਟੀਫਾਈਡ ਕਰਦਾ, ਠੀਕ ਹੈ ਨਾ, ਠੀਕ ਆ ਰਹੀ ਹੈ, ਇਹਦੇ 'ਚ ਆਲਰੇਡੀ ਐਵੀਡੈਂਸ ਆ ਚੁੱਕੀ ਆ ਜਿਹੜੀ ਗੱਲ ਤੁਸੀਂ ਠੀਕ ਕਹਿ ਰਹੇ ਹੋ। ਹਾਂ, ਸੋ ਹੁਣ ਜਿਵੇਂ ਇਹਨਾਂ ਦਾ ਇੱਕ ਹਰਮੀਤ ਸਿੰਘ ਹੈਪੀ ਪੀ ਐੱਚ ਡੀ ਹੈਗਾ, ਉਹ ਪਾਕਿਸਤਾਨ 'ਚ ਹੈਗਾ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ, ਅਤੇ ਉਹ ਇਹਨਾਂ ਦਾ ਹੈਂਡਲਰ ਹੈਗਾ, ਉਹ ਸਾਰਾ ਔਰਗਨਾਈਜ਼ ਕਰ ਰਿਹਾ, ਸ਼ਬਨਮਦੀਪ ਦੇ ਕੇਸ ਦੇ ਵਿੱਚ ਵੀ ਉਹਦਾ ਨਾਂ ਆਇਆ ਸੀਗਾ। ਸੋ ਇਹ ਸਾਰੀਆਂ ਗੱਲਾਂ ਦੇਖੋ, ਪਾਕਿਸਤਾਨ ਵੀ ਤਾਂ ਹੀ ਕਰੇਗਾ ਜੇ ਸਾਡੇ ਜ਼ਮੀਨ ਤਿਆਰ ਹੋਏਗੀ, ਜੇ ਸਾਡੇ ਯੂਥ ਫਰਸਟ੍ਰੇਸ਼ਨ ਹੈ ਉਹਨੂੰ ਕੋਈ ਵੀ ਮਿਸਗਾਈਡ ਕਰ ਸਕਦਾ, ਉਹਨੂੰ ਇਹ ਜ਼ਰੂਰੀ ਨਹੀਂ ਕਿ ਸਾਡੀਆਂ, ਹੁਣ ਤੁਹਾਨੂੰ ਮੈਂ ਇੱਕ ਬੈਕਗਰਾਊਂਡ 'ਚ ਲੈ ਕੇ ਜਾਵਾਂ, ਤੁਹਾਨੂੰ ਯਾਦ ਖਾਲਿਸਤਾਨ ਦੀ ਸਾਰੀ ਮੂਵਮੈਂਟ ਜਿਹੜੀ ਹੈ, ਸੋਹਣ ਸਿੰਘ ਸੀਗਾ ਪੰਥਕ ਕਮੇਟੀ ਦਾ ਹੈੱਡ ਸੀਗਾ, ਜਿਹਦੇ ਸਿਰ ਦੇ ਉੱਤੇ ਸਾਰੀ ਪੁਲਿਸ ਨੇ ਬੁਲੇਟ ਕਿਹਾ ਸੀਗਾ ਕਿ ਪਾਕਿਸਤਾਨ ਇਹਦੇ ਪਿੱਛੇ ਹੈਗਾ, ਸੋਹਣ ਸਿੰਘ ਪਾਕਿਸਤਾਨ 'ਚ ਹੈ, ਔਰ ਆਖੀਰ ਦੇ ਵਿੱਚ ਸੋਹਣ ਸਿੰਘ ਇਹਦੇ ਮੋਹਾਲੀ 3B2 ਸੈਕਟਰ ਦੇ ਵਿੱਚ ਸੈਰ ਕਰਦਾ ਫੜਿਆ ਗਿਆ ਸ਼ਾਮ ਨੂੰ। ਸੋ ਕਹਿਣ ਦਾ ਮਤਲਬ ਇਹ ਹੈ, ਕਈ ਵਾਰੀ ਸਾਡੀਆਂ ਏਜੰਸੀਆਂ ਵੀ ਇਸ ਗੱਲ ਨੂੰ ਬਿਲਡ ਕਰਦੀਆਂ ਹੈ ਕਿ ਮਾਹੌਲ ਬਣਾਉਣ ਵਾਸਤੇ, ਅਤੇ ਫਲਾਣਾ ਖਾਲਿਸਤਾਨ 'ਚ ਬੈਠਾ, ਹੋ ਸਕਦਾ ਹਰਮੀਤ ਸਿੰਘ ਵੀ ਕੱਲ੍ਹ ਨੂੰ ਮੋਹਾਲੀ ਤੋਂ ਫੜਿਆ ਜਾਵੇ। ਸੋ ਇਹ ਗੱਲਾਂ ਜਿਹੜੀਆਂ ਨਾ ਅਥੈਂਟਿਕ ਨਹੀਂ ਹੁੰਦੀਆਂ ਕਿ ਉਹ ਫਲਾਣਾ ਪਾਕਿਸਤਾਨ 'ਚ ਹੈਗਾ, ਉਹ ਇੱਥੇ ਸੋਹਣ ਸਿੰਘ, ਜੇ ਸੋਹਣ ਸਿੰਘ ਦਾ ਸਾਡੇ ਕੋਲ ਸਬੂਤ ਹੈਗਾ, ਹੁਣ ਜਿਹੜਾ ਦੇਖੋ ਇਹ ਪੁਲਿਸ ਦੇ ਕਲੇਮ ਹੈਗੇ ਆ, ਅਸੀਂ ਤਾਂ ਇਨਵੈਸਟੀਗੇਸ਼ਨ ਏਜੰਸੀ ਨਹੀਂ ਹੈਗੀ, ਉਹਨਾਂ ਨੇ ਜੋ ਕਿਹਾ ਉਹ ਇੱਕ ਲੋਕਾਂ ਵਾਸਤੇ ਹੋਰ ਕੋਈ ਰਸਤਾ ਨਹੀਂ, ਪਰ ਪਿਛਲੀਆਂ ਚੀਜ਼ਾਂ ਦੇਖ ਕੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਦਿਸ ਇਜ਼ ਪੋਸੀਬਲ ਕਿ ਇਹਦੇ 'ਚ ਸਿਰਫ ਲੋਕਲ ਇਨਵੋਲਵਮੈਂਟ ਹੀ ਹੋਵੇ, ਬਾਹਰ ਦੀ ਏਜੰਸੀ ਦੀ ਇਨਵੋਲਵਮੈਂਟ ਨਾ ਹੋਵੇ, ਦਿਸ ਇਜ਼ ਪੋਸੀਬਲ। ਮਾਨ ਸਿੰਘ ਜੀ ਮੋਸਟਲੀ ਮਾਮਲਿਆਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਜਾਂਚ ਲਈ ਵਕਤ ਦੇਣਾ ਚਾਹੀਦਾ, ਜਦੋਂ ਵੀ ਕੋਈ ਮਾਮਲਾ ਆਉਂਦਾ ਸਿੱਧਾ ਪਾਕਿਸਤਾਨ 'ਤੇ ਉਂਗਲ ਚੱਕ ਦਿੰਦੇ ਹਾਂ। ਇਸ ਪੂਰੇ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਸਮਝ ਚਾਹੁੰਦਾ,
ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਜੇ ਅਸੀਂ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਕਿ ਪੁਲਿਸ ਨੇ ਆਹ ਇਨਵੈਸਟੀਗੇਟ ਕੀਤਾ ਤੇ ਇਸ ਦਾਅਵੇ ਦੇ ਆਧਾਰ ਤੇ ਪੁਲਿਸ ਇਹ ਦਾਅਵਾ ਕਰਦੀ ਪਈ ਹੈ ਕਿ ISI ਨਾਲ ਇਹਦੇ ਲਿੰਕ ਹੈ। ਜਿਹੜੇ ਮੈਂ ਤੁਹਾਨੂੰ ਦੋ ਤਿੰਨ ਜਵਾਬ ਦੇ ਦਿੰਦਾ, ਪਹਿਲਾਂ ਹੀ ਸ਼ਬਨਮਦੀਪ ਸਿੰਘ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਆ ਚੁੱਕੀ ਸੀ ਕਿ ਉਹਨਾਂ ਨੂੰ 10 ਲੱਖ ਰੁਪਏ ਦਾ ਪ੍ਰੋਮਿਸ ਕੀਤਾ ਗਿਆ ਸੀਗਾ। ਜਿਹੜੀ ਬੈਂਸ ਸਾਹਿਬ ਨੇ ਗੱਲ ਕਹੀ ਬਿਲਕੁਲ ਸਹੀ ਹੈ, ਇੱਕ ਅਨਇੰਪਲਾਇਡ ਦਾ ਹਿੱਸਾ ਹੈਗਾ, ਕਿਉਂਕਿ ਉਹ ਮੁੰਡੇ ਇਸ ਕਰਕੇ ਕਿ ਉਹ ਬੇਕਾਰ ਨੇ, ਜਦੋਂ ਉਹਨਾਂ ਨੂੰ ਕਹਿਤਾ ਵੀ ਤੁਹਾਨੂੰ 10 ਲੱਖ ਰੁਪਇਆ ਮਿਲੂਗਾ ਤੁਸੀਂ ਇਹ ਕਰ ਦਿਉ, ਉਹ ਰੇਡੀ ਹੋ ਜਾਂਦੇ ਨੇ ਬੱਚਿਆਂ ਨੂੰ, ਕਿਉਂਕਿ ਇਹ ਤਿੰਨੇ ਚਾਰੇ ਮੁੰਡਿਆਂ ਦਾ ਕੋਈ ਪਾਸਟ ਰਿਕਾਰਡ ਨਹੀਂ ਹੈਗਾ, ਬਿਲਕੁਲ ਕਲੀਅਰ ਨੇ, ਇਹ ਆਮ ਪਿੰਡਾਂ ਦੇ ਮੁੰਡੇ ਹੈਗੇ ਆ, ਇਹਨਾਂ ਦਾ ਕੋਈ ਦਿੱਕਤ ਨਹੀਂ ਹੈਗੀ ਇਹ ਜੀ। ਦੂਜੀ ਗੱਲ ਜਿਹੜੀ ਤੁਸੀਂ ਇਹ ਕਹਿੰਦੇ ਹੋ ਕਿ ਪਾਕਿਸਤਾਨ ISI ਦਾ, ਇਸ ਕਰਕੇ ਕਹਿ ਰਹੇ ਹੋ ਜਿਹੜਾ ਤੁਸੀਂ ਦੋਨੋਂ ਗ੍ਰਨੇਡ ਬਰਾਮਦ ਹੋਏ, ਦੈਟ ਇਜ਼ ਅ ਮੇਡ ਫਰੋਮ ਦੀ ਪਾਕਿਸਤਾਨ ਆਰਡੀਨੈਂਸ ਫੈਕਟਰੀ। ਇਟ ਇਜ਼ ਅ ਵੈਰੀ ਕਲੀਅਰ ਦੈਟ ਗ੍ਰਨੇਡ ਹੈਜ਼ ਕਮ ਫਰੋਮ ਦੀ ਪਾਕਿਸਤਾਨ, ਮੇ ਬੀ ਵਾਇਆ ਕਸ਼ਮੀਰ, ਮੇ ਬੀ ਡਾਇਰੈਕਟਲੀ। ਸੋ ਇਸ ਕਰਕੇ ਇਹ ਗੱਲ, ਇਸ ਕਰਕੇ ਗੱਲ ਪੁਖਤਾ ਹੋ ਜਾਂਦੀ ਹੈਗੀ ਹੈ ਕਿ ਜਦੋਂ ਜਿਹੜਾ ਵੈਪਨ ਯੂਜ਼ ਹੋਇਆ ਉਹ ਵੈਪਨ ਮੇਡ ਇਨ ਪਾਕਿਸਤਾਨ ਹੈਗਾ, ਪਾਕਿਸਤਾਨ ਦੀ ਆਰਡੀਨੈਂਸ ਫੈਕਟਰੀ ਦਾ ਉੱਤੇ ਨਿਸ਼ਾਨ ਲੱਗਿਆ ਹੋਇਆ ਉਹਦੇ ਉੱਤੇ। ਮੈਂ ਮਾਨ ਸਿੰਘ ਜੀ ਇੱਕ ਗੱਲ ਐਡ ਕਰੂੰਗਾ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਏਜੰਸੀਆਂ ਦੇ ਕੋਈ ਉਹ ਕਹਿ ਰਿਹਾ ਕਿ ਗਲਤ ਇਹਨਾਂ ਦੀ ਹੈਗੀ ਕਾਰਵਾਈ, ਪਰ ਮੈਂ ਤੁਹਾਨੂੰ ਮੈਂ ਇੱਕ ਪੁਰਾਣੀ ਗੱਲ ਮੈਨੂੰ ਯਾਦ ਆ ਗਈ ਤੁਹਾਡੀ ਗੱਲ ਤੋਂ ਕਿ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਪਠਾਨਕੋਟ BSF ਨੇ ਫੜਿਆ ਪਾਕਿਸਤਾਨ ਤੋਂ RDX ਲੈ ਕੇ ਆਉਂਦਾ, ਔਰ ਉਹ ਮੈਂ ਇੰਡੀਅਨ ਐਕਸਪ੍ਰੈਸ ਵਿੱਚ ਸੀਗਾ ਅੰਮ੍ਰਿਤਸਰ, ਮੈਂ ਉਹ ਸਟੋਰੀ ਕੀਤੀ ਸੀ, ਸਾਡੇ ਬਹੁਤ ਜ਼ਿਆਦਾ ਹਾਈਲਾਈਟ ਹੋਈ ਸੀ ਉਦੋਂ, ਅਤੇ ਉਹ ਪੰਜਾਬ ਪੁਲਿਸ ਦੇ ਬੰਦੇ ਨੂੰ ਫੜਿਆ ਅਤੇ ਉਦੋਂ ਖੱਟੜਾ ਸਾਹਿਬ ਉੱਥੇ SSP ਹੁੰਦੇ ਸੀਗੇ ਬਟਾਲੇ, ਅਤੇ ਉਹਨਾਂ ਦਾ ਸਪਾਈ ਸੀਗਾ ਉਹ, ਤਾਂ ਉਹ ਮਤਲਬ ਜਿਹੜੀਆਂ ਕਈ ਵਾਰੀ ਇੱਦਾਂ ਦੀਆਂ ਏਜੰਸੀਆਂ ਉੱਧਰੋਂ ਇਹ ਸਮਾਨ ਜਿਹੜਾ ਲੈਣਾ, ਕੋਈ ਇਹ ਨਹੀਂ ਕਿ ਸਮਾਨ ਕੋਈ ਪਾਕਿਸਤਾਨ ਵਾਲੀ ਛੱਡ ਕੇ ਗਏ ਉਰੇ। ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਨਹੀਂ ਜੇ ਆਉਣ ਦੇ ਤਾਂ ਤਰੀਕੇ ਬਹੁਤ ਹੈਗੇ ਨੇ, ਜਿਸ ਤਰ੍ਹਾਂ ਵੀ ਆਉਂਦੇ ਨੇ ਬਾਰਡਰ ਤੇ, ਜੋ ਵੀ ਕ੍ਰੋਸਿੰਗ ਹੁੰਦੀ ਹੈ, ਵੀ ਨੋ ਆਲ ਦੀਜ਼ ਮੈਥਡਸ ਵਟ ਆਰ ਬੀਂਗ ਯੂਜ਼ਡ। ਈਵਨ ਤੁਸੀਂ ਜੇਕਰ ਤੁਸੀਂ AK-47 ਇੱਕ ਵਾਰ ਅਸੀਂ ਫੜੀਆਂ ਗਈਆਂ ਸੀਗੀਆਂ ਰਾਵੀ ਦੇ ਵਿੱਚੋਂ ਥੱਲੇ ਉਹ ਕਰਕੇ ਡੂੰਘਾ ਪੱਟ ਕੇ ਤਾਰ ਦੇ ਵਿੱਚ ਦੀ ਨਿਕਲੇ ਆਏ ਸੀਗੇ, ਉਹ ਦਰਾਂਗਲਾ ਪਿੰਡ ਸੀ, ਉੱਥੋਂ ਜਾ ਕੇ ਅੱਗੇ ਲੈ ਆਏ ਸੀਗੇ। There are so many things are done in this. ਇੱਕ ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਹੈ ਕਿ ਰਾਜਸੰਸੀ ਧਮਾਕਾ ਹੋਇਆ, ਇਸ ਤੋਂ ਬਾਅਦ ਹੈ ਜਿਹੜਾ ਇਹ ਧਮਾਕੇ ਦੇ ਵਿਚਾਲੇ ਜਿਹੜੇ ਤਾਰ ਜੁੜਿਆ ਪਾਕਿਸਤਾਨ ਨਾਲ, ਇਹ ਪੰਜਾਬ ਦੇ ਲਈ ਕਿਹੜੇ ਸੰਕੇਤ ਦੇ ਰਿਹਾ ਕਿ ਪੰਜਾਬ ਦੇ ਲਈ ਦਹਿਸ਼ਤ ਦੇ ਸੰਕੇਤਾਂ ਨਹੀਂ ਦੇ ਰਹੇ ਕਿ ਇਹ ਵਾਰ ਵਾਰ ਮੀਡੀਆ ਇਸ ਗੱਲ ਨੂੰ ਚੱਕਦਾ ਪਿਆ ਹੈਗਾ ਅਤੇ ਕਈ ਏਜੰਸੀਆਂ ਵੀ ਇਸ ਗੱਲ ਨੂੰ ਫਲੋਟ ਕਰਨ ਵਿੱਚ ਲੱਗੀਆਂ ਹੋਈਆਂ, ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ, ਸ਼ਾਂਤੀ ਹੈ, ਉਸ ਦੇ ਵਿੱਚ ਲੱਭ ਕੌਣ ਕੀ ਰਿਹਾ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਣਾ ਜ਼ਰੂਰ ਹੈ ਕਿਉਂਕਿ ਪੰਜਾਬ ਦੀ ਜਵਾਨੀ ਠਰਕਟ ਗਈ ਹੈ। ਰਾਜਸੰਸੀ ਧਮਾਕੇ ਪਿੱਛੇ ਪਾਕਿਸਤਾਨ ਦੇ ਤਾਰ ਜੁੜੇ ਹੋਣ ਦਾ ਦਾਅਵਾ ਕਿਹੜੇ ਦਾਅਵਿਆਂ ਨੂੰ ਹਵਾ ਦੇ ਗਿਆ? ਰਿੰਪਲ ਮੇਡਾ ਕਾਂਗਰਸ ਦੇ ਨੁਮਾਇੰਦੇ ਉਹ ਵੀ ਸਾਡੇ ਨਾਲ ਇੱਥੇ ਜੁੜ ਗਏ ਨੇ। ਮੇਡਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਮੇਡਾ ਸਾਹਿਬ, ਅਕਸਰ ਹੀ ਅਸੀਂ ਕਹਿ ਦਿੰਦੇ ਹਾਂ ਪਾਕਿਸਤਾਨ ਨਾਲ ਤਾਰ ਜੁੜੇ ਹੋਏ ਆ। ਰਿੰਪਲ ਮੇਡਾ, ਇਹ ਸਭ ਦੇ ਵਿਚਾਲੇ ਸਵਾਲ ਇਹ ਹੈਗਾ, DG ਮਾਨ ਸਿੰਘ ਜੀ ਨੇ ਸਾਬਕਾ DIG ਇਹਨਾਂ ਨੇ ਕਿਹਾ ਹੈਗਾ ਕਿ ਪਾਕਿਸਤਾਨ ਨਾਲ ਤਾਰ ਜੁੜਦੇ ਪਏ ਹੈਗੇ, ਪੁਲਿਸ ਦੀ ਇਨਵੈਸਟੀਗੇਸ਼ਨ ਵੀ ਇਹ ਗੱਲ ਕਹਿ ਰਹੀ ਹੈਗੀ ਹੈ। ਸਵਾਲ ਹੈਗਾ ਰਿੰਪਲ ਮੇਡਾ, ਜੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਸੀਗਾ ਮੁਲਜ਼ਮਾਂ ਦਾ, ਇਹਦਾ ਮਤਲਬ ਪੰਜਾਬ ਦੀ ਜਵਾਨੀ ਟਾਰਗੇਟ 'ਤੇ ਹੈ ਅਤੇ ਸਰਕਾਰਾਂ ਇੱਥੇ ਦੀਆਂ ਨਾਕਾਮ ਹੈਗੀਆਂ ਉਸ ਜਵਾਨੀ ਨੂੰ ਸਹੀ ਜਗ੍ਹਾ 'ਤੇ ਲਾਉਣ ਵਾਸਤੇ? ਨਹੀਂ, ਦੇਖੋ ਇਹ ਗੱਲ ਤੁਸੀਂ ਕਿਸ ਤਰ੍ਹਾਂ ਕਹਿ ਦਿੱਤੀ ਕਿ ਜਿਹੜਾ ਉਹਨਾਂ ਦੇ ਕੋਈ ਸੰਬੰਧ ਉਹਨਾਂ ਨਾਲ ਜਿਹੜੇ ਆ ਜੁੜਦੇ ਨਹੀਂ ਸਨ। ਦੇਖੋ ਜਿਹੜਾ ਜਿਹੜੀ ਇਹ ਗ੍ਰਿਫਤਾਰੀ ਹੋਈ ਹੈ, ਇਨਵੈਸਟੀਗੇਸ਼ਨ ਕਿਹਾ ਜਾਂਦਾ ਹੈ ਤੇ ਹੁਣ ਸਾਬਕਾ DIG ਕਹਿ ਰਿਹਾ ਕਿ ਪਾਕਿਸਤਾਨ ਨਾਲ ਜੁੜਦੇ ਪਏ ਤਾਰ, ਅਸੀਂ ਤਾਂ ਉਹ ਗੱਲ ਕਹਿ ਰਹੇ ਹਾਂ ਪਾਕਿਸਤਾਨ ਨਾਲ। ਨਹੀਂ, ਪਾਕਿਸਤਾਨ ਨਾਲ ਤਾਰ ਜੁੜਦੇ ਹੋਣ ਦੀ ਗੱਲ ਵੀ ਸਾਹਮਣੇ ਆਈ ਹੈ, ਔਰ ਜਿਹੜੇ ਜਿਹੜੀਆਂ ਉੱਥੋਂ ਖਾਲਿਸਤਾਨੀ ਲਿਬਰੇਸ਼ਨ ਫੋਰਸਿਸ ਦੇ ਜਿਹੜੇ ਉਹ ਉਹਨਾਂ ਦੀ ਗੱਲ ਵੀ ਉਹ ਵਿੱਚ ਜਿਹੜੀ ਇਨਵੈਸਟੀਗੇਸ਼ਨ ਚ ਆਈ ਹੈ। ਔਰ ਜਿਹੜੇ ਰਿੰਪਲ ਮੇਡਾ ਸਾਹਿਬ ਸਾਰੀਆਂ ਜੁੜ ਗਈਆਂ, ਮੈਂ ਤਾਂ ਸਵਾਲ ਬੜਾ ਸਿੰਪਲ ਕੀਤਾ, ਤੁਸੀਂ ਮੇਰਾ ਸਵਾਲ ਸਮਝਣਾ ਚਾਹੁੰਦੇ ਕਿ ਮੈਂ ਤਾਂ ਸਵਾਲ ਸੁਣਨਾ, ਪੰਜਾਬ ਦੀ ਜਵਾਨੀ ਦਾ ਜਿਹੜਾ ਜੋਸ਼ ਹੈ ਉਹ ਸਹੀ ਜਗ੍ਹਾ ਨਹੀਂ ਲਗਾਇਆ ਜਾ ਰਿਹਾ, ਇਹਦੇ ਲਈ ਕਿੰਨੀ ਨਾਕਾਮੀ ਹੈ? ਦੇਖੋ ਜਿਹੜੀ ਹੈ ਪੰਜਾਬ ਦੀ ਇਹ ਜਿਹੜੀ ਗੱਲ ਹੈ, ਇਹ ਤੁਸੀਂ ਆਪਾਂ ਇੱਕ ਵੱਖਰੇ ਸੰਦਰਭ 'ਚ ਕਰ ਰਹੇ ਹਾਂ, ਪਰ ਜਿਹੜੀ ਆਪਾਂ ਉਸ ਜਿਹੜਾ ਇਹ ਘਟਨਾ ਹੋਈ ਹੈ ਉਸ ਦੇ ਸੰਬੰਧ ਦੇ ਵਿੱਚ ਪਹਿਲਾਂ ਆਪਾਂ ਕੰਕਲੂਡ ਕਰ ਲਈਏ ਗੱਲ ਨੂੰ ਕਿ ਇਹ ਜਿਹੜਾ ਜਿੰਨੀ ਇਨਵੈਸਟੀਗੇਸ਼ਨ ਹੋਈ ਹੈ, ਇਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਹਮਣੇ ਤੱਥ ਆਏ ਨੇ ਉਹ ਇਹੀ ਆਏ ਨੇ ਕਿ ਇਸ ਦੇ ਜਿਹੜੇ ਆ ਪਾਕਿਸਤਾਨ ਦੇ ਵਿੱਚ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਜਿਹੜੇ ਵੀ ਲੋਕ ਐਕਟੀਵਿਟੀ ਜਿਹੜੇ ਹਜੇ ਐਕਟਿਵ ਨੇ ਉਹਨਾਂ ਵੱਲੋਂ ਇਹ ਜਿਹੜੇ ਇਸ ਜਿਹੜਾ ਕਾਰਾ ਇਹ ਕੀਤਾ ਗਿਆ, ਇਸ ਨੂੰ ਅੰਜਾਮ ਦਿੱਤਾ ਗਿਆ। ਹੁਣ ਆਪਾਂ ਜੇਕਰ ਪੰਜਾਬ ਦੀ ਓਵਰਆਲ ਜਵਾਨੀ ਦੀ ਗੱਲ ਕਰਨੀ ਚਾਹੁੰਦੇ ਹਾਂ, ਜੇਕਰ ਆਪਾਂ ਚਾਹੁੰਦੇ ਹਾਂ ਕਿ ਇਹ ਪੰਜਾਬ ਦੇ ਵਿੱਚ ਇਹ ਮਾਹੌਲ ਕਿਉਂ ਬਣਿਆ ਹੋਇਆ, ਉਹ ਪੰਜਾਬ ਦੇ ਵਿੱਚ ਵੀ ਮਾਹੌਲ ਹੈ ਔਰ ਦੇਸ਼ ਦੇ ਵਿੱਚ ਵੀ ਇੱਕ ਬੇਰੁਜ਼ਗਾਰੀ ਵਾਲਾ ਮਾਹੌਲ ਬਣਿਆ ਹੀ ਹੋਇਆ ਹੈ। ਪੰਜਾਬ ਦੀ ਜੋ ਆਰਥਿਕ ਸਥਿਤੀ ਜਿਹੜੀ ਆਪਾਂ ਮਹਿਸੂਸ ਕਰ ਰਹੇ ਹਾਂ, ਜਿਸ ਤਰੀਕੇ ਨਾਲ ਇੰਨੀਆਂ ਦਰਪੇਸ਼ ਮੁਸ਼ਕਲਾਂ ਜਿਹੜੀਆਂ ਸਾਡੇ ਨੌਜਵਾਨਾਂ ਨੂੰ, ਸਾਡੀ ਕਿਸਾਨੀ ਨੂੰ, ਸਾਡੀ ਅਰਥ ਵਿਵਸਥਾ ਨੂੰ ਆਈਆਂ ਹੋਈਆਂ, ਇਸ ਤੋਂ ਭੱਜਿਆ ਨਹੀਂ ਜਾ ਸਕਦਾ। ਹਾਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਯਤਨਸ਼ੀਲ ਹੈ ਕਿ ਜਿਹੜੀ ਆ ਅਰਥ ਵਿਵਸਥਾ ਨੂੰ ਦੇ ਵਿੱਚ ਵੀ ਸੁਧਾਰ ਹੋਵੇ, ਔਰ ਜਿਹੜੇ ਨੌਜਵਾਨ ਸਾਡੇ ਨੇ ਔਰ ਉਹਨਾਂ ਨੂੰ
एक्टिविटीज जी है वो पॉजिटिव तरीके यूटिलाइज हो इस तरीके की सरकार यतन कर रही है यतन कर रही है किन्ने साल लगन गए अपन ली तो रिपोर्ट बड़ा साहब देखो देख गल है कि जिस तरीके पंजाब आप पिछले लंबे समय तो लै लीए कि असी एक बहुत वड्डी उस वेले अत्तवाद की मार चली उस वेले भी पंजाब का नुकसान होया और उस तो बाद जिहड़ा पिछला जिहड़ा अकाली दल का जिहड़ा रूल सीगा 10 साल का उसने भी पंजाब नूं पछाड़ के रख दिता और जिहड़ी है इन्नी आर्थिक स्थिति जिहड़ी है वह खराब हुई है और जिहड़े ये जिहड़े पिछले जिहड़े 20 साल ने यह पंजाब नूं बहुत नीवे लै गए ने और जे इसनूं आपां जिस तरीके नूं ठीक करना होवे जिन्नी खराब होवे ठीक करन ते समां जरूर लगता है पर यतन जड़े ने सिर तोड़ने सिर तोड़ यतन सारे करते पे राज साहब सिर तोड़ यतन करते पे इन्हों को खजाना है नहीं गा यतन ही करते पे है नाकामी सारे उन्होंने सरकार पिछले कुछ दहाकों के पंजाब रही है हूँ पंजाब की जवानी सीधे राह पर पाया किमें जाऊगा देखो एक गल कह तो मैं पहला दो गल बैंस साहब दियाँ का जवाब देना चाहूँगा इन्होंने कहा कि उन्होंने गुरुद्वारे से कब्जा करना चाहते सी मेरा ख्याल है जो 10 सालों के मतलब यह जी गल होंगी तो एक मिनट भी लगता होंगे सरकारों को कोई लगता नहीं दूजी गल इन्होंने कही कि सुखबीर सिंह बादल नाल कोई परसनल दुश्मनी जी है वह लगती है पहली गल उन्हों की दुश्मनी कोई वटदा रौला नहीं है सवाल सिर्फ इन्ना ही है मैं बैंस साहब तो यह तवक्को करता सी कि यह भी वाकई इस गल की तायद करते भी 20 करोड़ रुपया किहड़ियां एजेंसियों तो आया कितों आया जरूर लोकल गवर्नमेंट भी इंक्वायर करे तो उपरली ने इंक्वायरी जी है वो शुरू करती है ये तो मैं दो गलों का जवाब यह देना चाहूँगा तीजी गल जिहड़े मकसद लिए बैठे है बाकी दियां गल्लां भावें आप बंब धमाके की गल तो आप करते हैं पर कैप्टन साहब ने एक गल होर कही है कि 3 केस जिहड़े रहिंदे है वह CBI कोले आ 5 साडे कोले सी असीं उह सॉल्व करते फिर इस तों बाद मुख्यमंत्री साहब ने यह गल क्लीयर करती भी उत्थों का पेंडिंग कुछ नहीं तो फिर इन्हां दे मंत्री जाके उत्थे किस किस किस्म दियां उन्हां नाल मीटिंगां करदे आ उह गुप्तगू की हुंदी है उह भी तो जनतक होनी चाहिए ब्राड साहब तुसीं सारियां गल्लां कर लईआं मेरा सवाल तो बदल दिता ਬਰਾੜ ਸਾਹਿਬ ਜੇ ਤੁਸੀਂ ਇਹ ਸਾਰੀਆਂ ਗੱਲਾਂ ਕਰਦੇ ਹੈਗੇ ਆ ਹੁਣ ਤਾਂ ਤੁਸੀਂ ਇਹ ਗੱਲ ਕਹਿ ਦਿਓ ਨਾ ਵੀ ਤੁਸੀਂ ਦਾਦੂਵਾਲ ਦਾ ਜਿਹੜਾ ਹੱਥ ਦੀ ਗੱਲ ਕਰਦੇ ਸੀ ਉਹ ਹੱਥ ਨਹੀਂ ਹੈਗਾ ਦੇਖੋ ਉਹਦੇ ਲਈ ਜ਼ਮੀਨ ਤਿਆਰ ਹੋ ਸਕਦਾ ਇਸੇ ਮਾਹੌਲ ਨਹੀਂ ਤਿਆਰ ਕੀਤੀ ਹੋਵੇ ਨਾ ਮੈਂ ਇਹਨੂੰ ਤੁਸੀਂ ਅਕਾਲੀ ਦਲ ਦੇ ਬਿਆਨ ਵਾਪਸ ਨਹੀਂ ਲਊਗਾ ਨਹੀਂ ਲਵਾਂਗੇ ਨਹੀਂ ਲਵਾਂਗੇ ਅਸੀਂ ਇਹੀ ਸਰਕਾਰ ਨੌਜਵਾਨੀ ਪਿੱਛੇ ਤੁਸੀਂ ਗੱਲ ਕਰਕੇ ਗਏ ਹੋ ਜੇ ਸਾਡਾ 10 ਸਾਲ ਜ਼ਿੰਮੇਵਾਰ ਹੈ ਤੇ ਮੈਂ ਇਹ ਕਹੂੰਗਾ ਹਿੰਦੁਸਤਾਨ 'ਚ 50-52-55 ਸਾਲ ਇਕੱਲੀ ਕਾਂਗਰਸ ਪਾਰਟੀ ਨੇ ਰਾਜ ਕੀਤਾ ਇਹ ਜ਼ਿਆਦਾ ਜ਼ਿੰਮੇਵਾਰ ਸੈਂਟਰਲ ਪਾਲਿਸੀਆਂ ਜਿਹੜੀਆਂ ਪ੍ਰਭਾਵਿਤ ਕਰਦੀਆਂ ਔਰ ਦੇਸ਼ ਦੇ ਵਿੱਚ ਜਿਨ੍ਹਾਂ ਨੇ ਜ਼ਿਆਦਾ ਸਮਾਂ ਰਾਜ ਕੀਤਾ ਉਹ ਵੀ ਜ਼ਿੰਮੇਵਾਰ ਨੇ ਤੇ ਅਸੀਂ ਵੀ ਹੋ ਸਕਦੇ ਹਾਂ ਜੋ ਕੁਝ ਨਾ ਕੁਝ ਹਰਜੀਤ ਹਰਜੀਤ ਕਰ ਪਰ ਜਿੰਨੀਆਂ ਵੀ ਨੌਕਰੀਆਂ ਪੰਜਾਬ ਦੇ ਵਿੱਚ ਖਾਲੀ ਸੀ ਸਾਰੇ ਦੀਆਂ ਸਾਰੀਆਂ ਅਸੀਂ ਭਰ ਕੇ ਗਏ ਹਾਂ ਇਹ ਉਦੋਂ ਬਾਅਦ ਇਹ ਕਹਿੰਦੇ ਸੀ ਘਰ ਘਰ ਨੌਕਰੀ ਦੇਣੀ ਹੈ ਹੁਣ ਇਹ ਤਾਂ ਇਹ ਜਵਾਬ ਦੇਣ ਵੀ ਕਿੱਥੇ ਦੇ ਰਹੇ ਆ ਚਲੋ ਉਹ ਤਾਂ ਸਾਰਿਆਂ ਨੂੰ ਪਤਾ ਜੀ ਖਾਲੀ ਨੌਕਰੀਆਂ ਕਿੰਨੀਆਂ ਭਰੀਆਂ ਗਈਆਂ ਤੇ ਇਹਨਾਂ ਦੇ ਰਾਜ ਕਿੰਨੇ ਭਰੇ ਤੁਹਾਡੇ ਰਾਜ ਕਿੰਨੇ ਨਹੀਂ ਮੈਂ ਚੈਲੰਜ ਕਰਦਾ ਤੁਹਾਨੂੰ ਸਾਰਿਆਂ ਨੂੰ ਕੋਈ ਨੌਕਰੀ ਖਾਲੀ ਛੱਡ ਕੇ ਨਹੀਂ ਗਏ 3 ਲੱਖ ਨੌਕਰੀ ਅਸੀਂ ਦੇ ਕੇ ਗਏ ਤੁਹਾਡੇ ਟਾਈਮ ਵਾਲੀ ਆ ਜਿਹੜੇ ਸੜਕਾਂ ਦੇ ਰੋਲੇ ਫਿਰਦੇ ਆ ਜਿਹਨਾਂ ਨੂੰ ਸੈਂਟਰ ਤੋਂ ਉਹ ਤਾਂ 3 ਸਾਲ ਪੂਰੇ ਹੋ ਗਏ ਸੀ ਚਲੋ ਠੀਕ ਮੈਂ ਸਾਹਿਬ ਤੁਸੀਂ ਜ਼ਿਆਦਾ ਹੀ ਤਰਫਦਾਰੀ ਕਰ ਰਹੇ ਹੋ ਮੇਰੀ ਬੇਨਤੀ ਹੱਥ ਭਾਈ ਕਿ ਜਿਨ੍ਹਾਂ ਨੂੰ 3 ਸਾਲ ਪੂਰੇ ਹੋ ਗਏ ਜੇ ਸਰਕਾਰ ਇਹਨਾਂ ਦੀ ਬਣ ਗਈ ਤੇ ਪੱਕੇ ਤੇ ਇਹਨਾਂ ਨੇ ਕਰਨੀ ਅਸੀਂ ਥੋੜੀ ਨਾ ਕਰਨ ਕੇ ਜਾਣੇ ਸੀ ਕੋਈ ਬੰਦ ਨਹੀਂ ਹੋਈ ਇਹ ਵੀ ਤੁਹਾਡੀ ਗਲਤ ਇਨਫੋਰਮੇਸ਼ਨ ਹੈ ਬਿਲਕੁਲ ਔਰ ਦੂਜਾ ਨਵਜੋਤ ਸਿੰਘ ਸਿੱਧੂ ਸੁੱਖੀ ਰੰਧਾਵਾ ਪੰਜਾਬ ਸਰਕਾਰ ਦੇ ਮਿਨਿਸਟਰ ਕਹਿੰਦੇ ਆ ਕਿ ਅਸੀਂ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਔਰ ਮਿਨਿਸਟਰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤਾਂ ਪੰਜਾਬ ਚ ਸ਼ਾਂਤੀ ਫਲਾਉਣਗੇ ਹੋਰ ਕੀ ਕਰਨਗੇ ਕਬਜ਼ਾ ਛਡਾਉਣਾ ਮਤਲਬ ਤੁਹਾਡਾ ਡੈਮੋਕ੍ਰੇਸੀ ਚ ਕੋਈ ਵਿਸ਼ਵਾਸ ਨਹੀਂ ਹੈ ਡੈਮੋਕ੍ਰੇਟਿਕਲੀ ਸਿੱਖ ਜਗਤ ਨੇ ਚੁਣੇ ਹੋਏ ਚੁਣੀ ਹੋਈ ਹੈ ਔਰ ਨਵਜੋਤ ਸਿੰਘ ਸਿੱਧੂ ਤੇ ਸੁੱਖੀ ਰੰਧਾਵਾ ਨੂੰ ਰੋਕੋ ਪੰਜਾਬ ਦਾ ਮਾਹੌਲ ਖਰਾਬ ਕਰਨ ਤੋਂ ਨਵਜੋਤ ਸਿੰਘ ਸਿੱਧੂ ਮਾਹੌਲ ਖਰਾਬ ਕਰਦੇ ਬਿਲਕੁਲ ਕਰਦੇ ਸੁਖੀ ਰੰਧਾਵਾ ਮਾਹੌਲ ਖਰਾਬ ਕਰਦੇ ਬਿਲਕੁਲ ਕਰਦੇ ਪੋਲੀਟੀਕਲ ਪਾਰਟੀ ਕੋਈ ਵੀ ਇਲੈਕਸ਼ਨ ਆਪਣੇ ਹਿੱਤ ਸਾਧਨ ਦੇ ਲਈ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਜਾ ਰਹੇ ਹੈ ਤੁਹਾਡੀ ਨਜ਼ਰ ਕੌਣ ਮਾਹੌਲ ਖਰਾਬ ਕਰ ਰਿਹਾ ਪੰਜਾਬ ਦਾ ਦੇਖੋ ਗੱਲ ਤੁਹਾਡੇ ਤਾਂ ਆਪਦੇ ਲੀਡਰਾਂ ਤੇ ਸਵਾਲ ਚੁੱਕੇ ਜਾ ਰਹੇ ਦੇਖੋ ਸਾਡੇ ਲੀਡਰਾਂ ਦੀ ਜਿਹੜੀ ਗੱਲ ਮੈਂ ਪਹਿਲਾਂ ਵੀ ਉਹਨਾਂ ਦਾ ਜਵਾਬ ਦਿੱਤਾ ਉਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਫੂਲਕਾ ਸਾਹਿਬ ਨੇ ਜਿਹੜੀ ਆਪਣੀ ਸਟੇਟਮੈਂਟ ਸੀ ਉਹਦੇ ਬਾਰੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਦੂਜੀ ਗੱਲ ਜਿਹੜਾ ਮਾਹੌਲ ਸਭ ਤੋਂ ਵੱਡੀ ਗੱਲ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਜਿਹੜੀਆਂ ਅਨਸੈਸਰੀ ਸਟੇਟਮੈਂਟਸ ਆਉਂਦੀਆਂ ਨੇ ਇੱਕ ਇੰਸੀਡੈਂਟ ਹੋ ਗਿਆ ਉਹਦੇ ਨਾਲ ਸਾਰੀਆਂ ਪਾਰਟੀਆਂ ਚਾਹੇ ਅਕਾਲੀ ਦਲ ਆ ਚਾਹੇ ਕਾਂਗਰਸ ਆ ਚਾਹੇ ਸਾਡੀ ਪਾਰਟੀ ਵੀ ਆ ਕੋਈ ਸਟੇਟਮੈਂਟ ਦੇਣੀ ਨਹੀਂ ਚਾਹੀਦੀ ਕਿਸੇ ਵੀ ਬੰਦੇ ਨੂੰ ਟੈਗ ਕਰਕੇ ਜਦੋਂ ਤੱਕ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਫੈਕਟ ਸਾਹਮਣੇ ਨਹੀਂ ਆਉਂਦੇ ਹੁਣ ਜੇ 72 ਘੰਟੇ ਜਾਂ 80 ਘੰਟਿਆਂ ਬਾਅਦ ਫੈਕਟ ਨਿਕਲ ਕੇ ਆਏ ਨੇ ਕਿ ਪਾਕਿਸਤਾਨ ਦੇ ਵਿੱਚ ਜ਼ਿੰਮੇਵਾਰ ਆ ਜਾਂ ਪਾਕਿਸਤਾਨ ਦੇ ਵੈਪਨ ਉੱਥੋਂ ਮਿਲੇ ਨੇ ਤਾਂ ਹੁਣ ਜਿਹੜੇ ਪਹਿਲਾਂ ਲੋਕ ਕਲੇਮ ਕਰਦੇ ਸੀ ਕਿ ਫਲਾਣਾ ਜਿਵੇਂ ਹੁਣ ਬਰਾੜ ਸਾਹਿਬ ਹਜੇ ਵੀ ਆਪਣੀ ਗੱਲ ਤੋਂ ਲੈਟ ਡਾਊਨ ਨਹੀਂ ਹੋ ਰਿਹਾ ਕਿ ਦਾਦੂਵਾਲ ਦਾ ਨਾਮ ਅਸੀਂ ਨਹੀਂ
ਗੱਲ ਉਹ ਕਰਦੇ ਤਾਂ ਇਹ ਚੀਜ਼ਾਂ ਸਾਡੇ ਲਈ ਘਾਤਕ ਨੇ। ਟੈਰਰ ਕ੍ਰੀਏਟ ਨਹੀਂ ਕਰਨਾ ਚਾਹੀਦਾ, ਕੋਈ ਵੀ ਮਤਲਬ ਇੱਦਾਂ ਦਾ ਮਾਹੌਲ ਨਹੀਂ ਕਰਨਾ ਚਾਹੀਦਾ ਕਿ ਲੋਕਾਂ ਦੇ ਵਿੱਚ ਦਹਿਸ਼ਤ ਫੈਲੇ ਕਿ ਆਪਣੇ ਲੋਕਲ ਬੰਦੇ ਇਹਦੇ 'ਚ ਇਨਵੋਲਵ ਨੇ ਜੀ, ਲੋਕਲ ਸਾਨੂੰ ਆਮ ਆਦਮੀ ਪਾਰਟੀ ਨੂੰ ਮੌੜ ਮੰਡੀ ਦੇ ਵਿੱਚ ਕਿਸ ਤਰੀਕੇ ਨਾਲ ਬਲਾਸਟ ਕੇ ਸਾਨੂੰ ਅਟੈਕ ਕੀਤਾ ਗਿਆ, ਸਾਡੇ 'ਤੇ ਕੋਈ ਕਾਰਵਾਈ ਕਰੋ। ਅਗਰ ਸਾਡਾ ਮੌੜ ਮੰਡੀ ਦੇ ਵਿੱਚ ਬਲਾਸਟ ਦੇ ਵਿੱਚ ਕੋਈ ਸਾਡਾ ਲੀਡਰ ਇਨਵੋਲਵ ਆ, ਸਾਡਾ ਵਰਕਰ ਇਨਵੋਲਵ ਆ, ਸਾਡਾ ਕੋਈ ਉਹਦੇ 'ਚ ਲੈਣਾ ਦੇਣਾ ਹੈਗਾ, ਸਾਨੂੰ ਫੜ ਕੇ ਅੰਦਰ ਸਿੱਟੋ ਤੁਸੀਂ, ਉਹਦੇ 'ਚ 20 ਮਹੀਨੇ ਹੋ ਗਏ ਅੱਜ ਤੱਕ ਇਨਵੈਸਟੀਗੇਸ਼ਨ ਨਹੀਂ। ਜਦੋਂ ਝੂਠਾ ਸਾਹਿਬ ਦੇ ਗੈਰੇਜ ਦੇ ਤੱਕ ਇਨਵੈਸਟੀਗੇਸ਼ਨ ਚਲੀ ਗਈ ਸਿਰਸੇ, ਤਾਂ ਸਰ ਏਜੰਸੀਆਂ ਚੁੱਪ ਕਰ ਗਈਆਂ, ਪੰਜਾਬ ਪੁਲਿਸ ਚੁੱਪ ਕਰ ਗਈ, ਉੱਥੇ ਇਨਵੈਸਟੀਗੇਸ਼ਨ ਰੋਕਤੀ ਕਾਂਗਰਸ ਸਰਕਾਰ। ਆਹ ਤਾਂ ਬੱਤਰਖੰਡ ਦਾ ਕ੍ਰੈਡਿਟ ਲੈ ਰਿਹਾ ਸੀਐਮ ਸਾਹਿਬ, ਇਹ ਪ੍ਰੈਸ ਕਾਨਫਰੰਸ ਜਿਹੜੀ ਸੀਐਮ ਸਾਹਿਬ ਨੇ ਕੀਤੀ ਹੈ, ਕਿੱਡੀ ਮੱਲ ਮਾਰੀ ਆ, ਇੱਕ ਐਸਐਸਪੀ ਵੀ ਕਰ ਸਕਦਾ ਸੀ ਉੱਥੇ ਬੈਠ ਕੇ, ਇਹ ਕ੍ਰੈਡਿਟ ਲੈ ਰਹੇ ਨੇ। ਅਤੇ ਅਗਰ ਤੁਸੀਂ ਕ੍ਰੈਡਿਟ ਲੈਣਾ ਹੀ ਆ ਤਾਂ ਤੁਸੀਂ ਮੌੜ ਮੰਡੀ ਨੂੰ ਅੱਜ 20-22 ਮਹੀਨੇ ਹੋ ਗਏ, ਤਾਂ ਉਹਨੂੰ ਵੀ ਹੱਲ ਕਰਕੇ ਉਹਦਾ ਵੀ ਕ੍ਰੈਡਿਟ ਤੁਸੀਂ ਲੈ ਲਓ, ਸਾਨੂੂੰ ਕੋਈ ਇਤਰਾਜ਼ ਨਹੀਂ। ਪਰ ਉਹਦਾ ਦੁੱਧ ਦੁੱਧ ਅਤੇ ਪਾਣੀ ਦਾ ਪਾਣੀ ਦਾ ਕਰੋ ਕਿ ਉਹਦੇ 'ਚ ਕਿਹੜੇ ਬੰਦੇ ਇਨਵੋਲਵ ਨੇ। ਸਿੰਪਲ ਬੇਟਾ, ਇੱਕ ਸਿਆਸੀ ਪਾਰਟੀ 'ਤੇ ਇਲਜ਼ਾਮ ਲੱਗੇ ਸੀਗੇ, ਸਾਰਿਆਂ ਨੇ ਰਲ ਕੇ ਲਾਏ ਸੀ, ਉਦੋਂ ਉਹਦਾ ਕਿਉਂ ਨਹੀਂ ਹੱਲ ਕਰਦੇ ਤੁਸੀਂ ਕਿ ਖੁਲਾਸਾ ਨਾ ਹੋ ਜਾਵੇ ਕਿ ਸੱਚ ਹੈ ਕਿ? ਦੇਖੋ ਗੱਲ ਇਹ ਹੈ ਕਿ ਜਿਹੜੇ ਉਸ ਵੇਲੇ ਇੱਕ ਇਲਜ਼ਾਮ ਲੱਗੇ ਸੀ, ਇਲਜ਼ਾਮ ਸਿਰਫ ਇਸ ਕਰਕੇ ਲੱਗੇ ਸੀ ਕਿ ਇਹ ਜਿਹੜੇ ਆ ਪੰਜਾਬ ਦੇ ਲੋਕਾਂ ਵੱਲੋਂ ਇਲਜ਼ਾਮ ਸੀ ਕਿ ਜਦੋਂ ਅਰਵਿੰਦ ਕੇਜਰੀਵਾਲ ਇੱਥੇ ਆਏ ਤਾਂ ਉਹ ਉਸ ਤਰੀਕਾ ਉਹ ਜਿਹੜੇ ਖਾਲਿਸਤਾਨੀ ਹਮਾਇਤੀ ਦੇ ਘਰ ਠਹਿਰੇ, ਔਰ ਉਸ ਦੇ ਨਾਲ ਇਹ ਹੋ ਗਿਆ। ਇੱਕ ਸ਼ੰਕਾ ਸੀ, ਔਰ ਇਹ ਜਿਹੜਾ ਸ਼ੰਕਾ ਹੈ ਹਜੇ ਤੱਕ ਕਿਤੇ ਵੀ ਜਿਹੜਾ ਜਿਹਨੇ ਆਪਾਂ ਕਹਿੰਦੇ ਪੁਖਤਾ ਸਬੂਤਾਂ ਦੇ ਵਿੱਚ ਤਬਦੀਲ ਨਹੀਂ ਹੋਇਆ। ਇਹਦਾ ਮਤਲਬ ਤੁਸੀਂ ਦੋਨੋਂ ਵੱਡੀਆਂ ਪਾਰਟੀਆਂ ਨੇ ਬਿਨਾਂ ਗੱਲ ਤੋਂ ਉਦੋਂ ਇਲਜ਼ਾਮ ਲਾਏ ਤੇ ਹੁਣ ਇਹਨਾਂ ਨੂੰ ਮੌਕਾ ਮਿਲ ਗਿਆ, ਇਹਨਾਂ ਨੇ ਵੀ ਇਲਜ਼ਾਮ ਲਾਤੇ ਇਸ ਹਮਲੇ ਤੇ? ਨਹੀਂ ਦੇਖੋ, ਇਹਦਾ ਮਤਲਬ ਇਹੀ ਹੈ ਨਾ, ਸਿਆਸੀ ਰਿਸਪੋਨਸਿਬਿਲਟੀ ਹੈ ਨਹੀਂ ਤੁਹਾਡੇ ਲੋਕਾਂ ਦੇ ਵਿੱਚ। ਦੇਖੋ ਗੱਲ ਇਹ ਹੈ ਕਿ ਇਹ ਮੈਂ ਜਿਹੜੀ ਹੈ ਗੱਲ ਇਮਾਨਦਾਰੀ ਨਾਲ ਮੰਨੀ ਹੈ, ਔਰ ਜਿਹੜੀ ਇਹਨਾਂ ਦੀ ਗੱਲ ਹੈ, ਇਹ ਜਿਹੜੀ ਹੈ ਇਹਨਾਂ ਦੇ ਫੁਲਕਾ ਸਾਹਿਬ ਦਾ ਬਿਆਨ ਹੈ ਜਿਹੜਾ, ਇਹ ਜਿਹੜਾ ਇਹ ਕੋਈ ਜ਼ਿੰਮੇਵਾਰੀ ਵਾਲਾ ਨਹੀਂ। ਗੋਵਿੰਦਰ ਮਿੱਤਲ, ਮੈਂ ਆ ਰਿਹਾ ਤੁਹਾਡੇ ਕੋਲ। ਸਿੰਧੂ ਸਿੰਘ ਬੈਂਸ ਜੀ, ਇੱਕ ਤਾਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਰਿਹਾ, ਕਾਲਾ ਦੌਰ ਰਿਹਾ, ਪੰਜਾਬ ਵਿੱਚ ਅੱਤਵਾਦੀ ਦਹਿਸ਼ਤ ਫੈਲਾਈ ਜਾ ਰਹੀ ਹੈ। ਮੈਨੂੰ ਇਉਂ ਲੱਗਦਾ ਕਿ ਹੁਣ ਅੱਤਵਾਦੀ ਦਹਿਸ਼ਤ ਨਹੀਂ, ਸਿਆਸੀ ਅੱਤਵਾਦ ਫੈਲਾਇਆ ਜਾ ਰਿਹਾ। ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਜਦੋਂ 84 ਦਾ ਦੌਰ 80 ਦਾ ਦੌਰ ਸੀਗਾ ਉਦੋਂ ਦਾ ਟੈਰੋਰਿਜ਼ਮ ਪੰਜਾਬ 'ਚ ਰਵਾਇਆ ਹੋਏਗਾ, ਕਿਉਂਕਿ ਲੋਕ ਵੀ ਬਹੁਤ ਸੁਚੇਤ ਹੈ। ਇਹ ਸਾਰੀ ਸਿਚੁਏਸ਼ਨ ਜੋ ਵੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਵੀ ਹੋਈ ਹੈ, ਹੁਣ ਇਹਦੇ ਤੋਂ ਲੋਕਾਂ ਨੂੰ ਥੋੜ੍ਹਾ ਸੁਚੇਤ ਹੋਣਾ ਪਊਗਾ। ਪੋਲੀਟੀਕਲ ਪਾਰਟੀਆਂ ਕਿਸ ਹੱਦ ਤੱਕ ਜਾ ਸਕਦੀਆਂ ਇਸ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ? ਸੋ ਇਸ ਤੋਂ ਜੇ ਲੋਕ ਮੈਨੂੰ ਲੱਗਦਾ ਸਬਕ ਲੈਣਗੇ ਤਾਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਆਪਣੇ ਆਪ ਇਹਨਾਂ ਦਾ ਕਿਨਕਾਰਾ ਹੋ ਜਾਏਗਾ ਜੋ ਇਹ ਕਰਨਾ ਚਾਹੁੰਦੇ ਆ। ਸੋ ਇੱਕ ਪੋਲੀਟੀਕਲ ਜਿੱਦਾਂ ਆਪਣਾ ਅਸੈਂਬਲੀ ਇਲੈਕਸ਼ਨ ਦਾ ਹੋਇਆ ਸੀਗਾ, ਖਾਲਿਸਤਾਨ ਦਾ ਮਾਹੌਲ ਸਿਰਜਿਆ ਗਿਆ, ਲੋਕਾਂ ਨੂੰ ਡਰਾਇਆ ਗਿਆ, ਪੋਲਰਾਈਜੇਸ਼ਨ ਕੀਤੀ ਗਈ। ਸੋ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਵੀ ਹੋ ਸਕਦਾ ਕੋਸ਼ਿਸ਼ ਇੱਦਾਂ ਦੀ। ਹੁਣ ਅਸੀਂ ਉਸ ਨੂੰ ਖਾਰਜ ਕਰ ਦਈਏ, ਪੋਲਰਾਈਜੇਸ਼ਨ ਵਾਲੀ ਗੱਲ ਨੂੰ ਜਿਹੜੀ ਗੱਲ ਪਹਿਲਾਂ ਕਹੀ ਸੀ, ਖਾਰਜ ਕਰ ਦਈਏ। ਇਦਾਂ ਇਹ ਇਨਸੀਡੈਂਟ ਨਾਲ ਕੋਈ ਇਹਦੇ ਨਾਲ ਕੋਈ ਨਹੀਂ ਹੈ ਕਿ ਪੋਲਰਾਈਜੇਸ਼ਨ ਹੋਈ ਹੈ, ਕਿਉਂਕਿ ਇੱਕ ਨਿਰੰਕਾਰੀ ਮਿਸ਼ਨ ਦੇ ਉੱਤੇ ਹੋਇਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਰਿਫਟ ਹੈ ਕਿਸੇ ਲੈਵਲ ਦੇ ਉੱਤੇ, ਅਗਰ ਹਿੰਦੂ ਸਿੱਖ ਦੀ ਵੀ ਕੋਈ ਕੱਲ੍ਹ ਨੂੰ ਕੋਸ਼ਿਸ਼ ਹੋ ਸਕਦੀ ਹੈ ਆਪਸ ਦੇ ਵਿੱਚ ਇੱਦਾਂ ਡਿਫਰੈਂਸ ਕ੍ਰੀਏਟ ਕੀਤੇ ਜਾਣ, ਕੁਛ ਇੱਦਾਂ ਦਾ ਕੀਤਾ ਜਾਵੇ। ਸੋ ਇਹਦੇ ਵਾਸਤੇ ਲੋਕਾਂ ਨੂੰ ਸੁਚੇਤ ਹੋਣਾ ਪਊਗਾ ਕਿ ਜੇ ਚੀਜ਼ਾਂ ਹੁੰਦੀਆਂ ਤਾਂ ਉਹ 'ਤੇ ਰਿਐਕਟ ਨਾ ਕਰਨ। ਸੋ ਇਹੀ ਉਹਦਾ ਇੱਕ ਹੋਰ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਉਂਗੇ ਅੰਦਰ ਤਲਾ ਰਹੇ। ਅਲਰਟ 'ਤੇ ਸੀਗਾ ਪੰਜਾਬ, ਅਲਰਟ ਦੇ ਵਿੱਚ ਜੇ ਧਮਾਕਾ ਹੋਇਆ ਤਾਂ ਨਾਕਾਮੀ ਕਿਸ ਦੀ ਹੈ, ਉਸ ਬਾਰੇ ਕੋਈ ਗੱਲ ਨਹੀਂ ਕਰਦਾ ਪਿਆ। ਸਾਰੇ ਪਾਸ ਹੀ ਪਾਸ ਆ, ਫੇਲ ਕੋਈ ਵੀ ਨਹੀਂਗਾ। ਬ੍ਰੇਕ ਤੋਂ ਵਾਪਸ ਆ ਰਹੇ ਕਿ ਰਾਜਸੰਸੀ ਧਮਾਕੇ ਪਿੱਛੇ ਪਾਕਿਸਤਾਨ ਦੇ ਤਾਰ ਜੁੜੇ ਹੋਣ ਦਾ ਦਾਅਵਾ ਕਿਹੜੇ ਦਾਅਵਿਆਂ ਨੂੰ ਹਵਾ ਦੇਗਾ? ਗੋਵਿੰਦਰ ਮਿੱਤਲ, ਤੁਸੀਂ ਆਪਣੀ ਗੱਲ ਪੂਰੀ ਕਰ ਲਓ ਫਟਾਫਟ। ਦੇਖੋ, ਮੈਂ ਰਿੰਪਲ ਮਟਾਈ ਨੇ ਜਿਹੜੀ ਪਹਿਲਾਂ ਗੱਲ ਕਹੀ ਹੈ, ਸਾਡੇ ਲੀਡਰ ਦੇ ਬਾਰੇ, ਮੇਰੇ ਅਰਵਿੰਦ ਕੇਜਰੀਵਾਲ ਖਾਲਿਸਤਾਨੀ ਕੋਠੀ ਦੇ ਠਹਿਰੇ, ਮੈਂ ਗੱਲ ਕਰਦਾ ਉੱਥੇ ਇਕੱਲੇ ਅਰਵਿੰਦ ਕੇਜਰੀਵਾਲ ਨਹੀਂ ਠਹਿਰੇ, ਚਲੋ ਉਹ ਰੁਕ ਗਏ, ਸਾਡੇ ਕਿਸੇ ਵਰਕਰ ਦੀ ਮਿਸਟੇਕ ਸੀ ਜਾ ਕੇ ਹੋਏ ਆ। ਉੱਥੇ ਜਿਹੜੀ ਲੋਕਲ ਨਗਰ ਕੌਂਸਲ ਦੇ ਮੁਲਾਜ਼ਮ ਵੀ ਉਸ ਕੋਠੀ 'ਚ ਰਹਿੰਦੇ ਆ, ਲੋਕਲ ਪੁਲਿਸ ਦਾ ਐਸ ਐਚ ਓ ਵੀ ਉਸ ਕੋਠੀ 'ਚ ਰਹਿੰਦਾ ਸੀ, ਜਦੋਂ ਸਰਕਾਰ ਦੇ ਮੁਲਾਜ਼ਮ ਖਾਲਿਸਤਾਨੀ ਦੇ ਇੱਕ ਕੋਠੀ 'ਚ ਰਹਿ ਰਿਹਾ ਕਿ ਸਰਕਾਰ ਨੂੰ ਪਤਾ ਨਹੀਂ ਸਾਡੇ ਮੁਲਾਜ਼ਮ ਕਿੱਥੇ ਰਹਿੰਦੇ ਆ, ਕਿ ਸਰਕਾਰ ਕੋਲ ਇੱਦਾਂ ਦੇ ਕੋਈ ਇਨਪੁਟਸ ਨਹੀਂ ਕਿ ਸਾਡੇ ਮੁਲਾਜ਼ਮ ਸਾਡੀ ਪੁਲਿਸ ਦਾ ਮੁਲਾਜ਼ਮ ਉੱਥੇ ਰਹਿ ਰਿਹਾ। ਗੱਲ ਮੁੱਕ ਗਈ, ਵਾਲਕ ਪਾਰਟੀ ਦਾ ਗੱਲ ਮੁੱਕ ਗਈ। ਦੂਜੀ ਗੱਲ, ਜਿਹੜੇ ਨੌਜਵਾਨ ਅੱਜ ਦੇਖੋ, ਅੱਜ ਇੱਕ ਵੈਕੈਂਸੀ ਤੁਸੀਂ ਪੀਐਨ ਦੀ ਕੱਢ ਦਿਓ, ਅੱਜ ਉਹਦੇ 'ਚ ਪੀਐਚਡੀ, ਲਾ ਗ੍ਰੈਜੂਏਟ, ਗ੍ਰੈਜੂਏਟ, ਪੋਸਟ ਗ੍ਰੈਜੂਏਟ, ਸਾਰੇ ਲੋਕ ਉਹ 'ਚ ਅਪਲਾਈ ਕਰਦੇ ਆ। ਅੱਜ ਬੇਰੁਜ਼ਗਾਰੀ ਦਾ ਇੰਨਾ ਆਲਮ ਆ ਕਿ ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰਦੇ, ਕਿਸੇ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਅੱਜ ਜ਼ਰੂਰਤ ਹੈ ਕਿ ਇਹਨਾਂ ਨੌਜਵਾਨਾਂ ਦੀ ਗੱਲ ਸੁਣਨ ਦੀ, ਇਹਨਾਂ ਨੌਜਵਾਨਾਂ ਨੂੰ ਸੈੱਟ ਕਰਨ ਦੀ, ਇਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ, ਜੋ ਕਾਂਗਰਸ ਨੇ ਆਪਣਾ ਵਾਅਦਾ ਕੀਤਾ ਘਰ ਘਰ ਰੁਜ਼ਗਾਰ ਦਾ, ਉਸ ਵਾਅਦੇ ਨੂੰ ਪੂਰਾ ਕਰਨ ਦੀ, ਨਹੀਂ ਤਾਂ ਹਾਲਾਤ ਹੋ ਸਕਦਾ ਵਾਅਦੇ ਸਾਰਿਆਂ ਨੇ ਕੀਤੇ, ਬਲੂ ਪ੍ਰਿੰਟ ਕਿਸ ਕੋਲ ਨਹੀਂ ਹੈਗਾ? ਹਾਂ, ਹਾਲਾਤ ਸਾਰਿਆਂ ਨੇ ਕੀਤੇ, ਤੁਸੀਂ ਵਾਅਦੇ ਕੀਤੇ, ਸਾਰਿਆਂ ਨੇ ਕੀਤੇ, ਸਾਰਿਆਂ ਨੇ ਕੀਤੇ, ਸਾਰਿਆਂ ਨੇ ਕੀਤੇ ਹੀ। ਪੰਜਾਬ ਦਾ ਵਿੱਤੀ ਹਾਲਾਤ ਆ ਜਿਹੜੇ ਉਹ ਇਜਾਜ਼ਤ ਨਹੀਂ ਦਿੰਦੇ, ਸਰਕਾਰ ਇਹ ਕਹਿ ਦਿੰਦੀ ਹੈ। ਮਾਨ ਸਿੰਘ ਜੀ, ਤੁਹਾਡੇ ਕੋਲ ਸਵਾਲ ਲੈਣਾ ਮੈਂ, ਤਾਂ ਜੋ ਪੋਲੀਟੀਕਲ ਬਿਆਨਬਾਜ਼ੀ ਹੋ ਰਹੀ ਹੈ। ਮਾਨ ਸਿੰਘ ਜੀ,
another result will come out. ਇੱਕ ਇਹਦੇ ਜਿਵੇਂ ਜਾਕਰ ਮੂਸਾ ਦੇ ਪੋਸਟਰ ਲੱਗੇ ਅੰਮ੍ਰਿਤਸਰ ਚ ਹੋਰ ਜਗ੍ਹਾ ਦੇ ਉੱਤੇ ਕਿ ਉਹ ਅੰਮ੍ਰਿਤਸਰ ਦੇ ਨੇੜੇ ਦੇਖਿਆ ਗਿਆ ਹੁਣ ਕਿਹਨੇ ਦੇਖਿਆ ਉਹ ਕੈਨ ਯੂ ਆਈਡੈਂਟੀਫਾਈ ਐਨੀ ਏਜੰਸੀ ਔਰ ਐਨੀ ਪਰਸਨ ਜਿਹਨੇ ਉਹ ਦੇਖਿਆ ਮਤਲਬ ਇੱਕ ਮੈਨੂੰ ਉਹ ਵੀ ਲੱਗਦਾ ਕਿ ਇਹਦੇ ਪਿੱਛੇ ਕੋਈ ਨਾ ਕੋਈ ਜਿਹੜੀ ਹੈ ਜੇ ਦੇਖਿਆ ਤੁਸੀਂ ਫੜਿਆ ਕਿਉਂ ਨਹੀਂ ਫਿਰ ਉਹਨੂੰ ਜੇ ਏਜੰਸੀਆਂ ਨੂੰ ਪਤਾ ਹੈ ਇਹਦੇ ਕਮਰੇ ਇਹ ਲੋਕਲ ਮੁੰਡੇ ਸੀ ਉੱਥੇ ਵਾਰਦਾਤ ਕਰਨ ਦਾ ਸਿਰਫ ਇਹ ਸੀਗਾ ਕਿ ਉਹ ਈਜ਼ੀ ਟਾਰਗੇਟ ਸੀ ਨਹੀਂ ਈਜ਼ੀ ਟਾਰਗੇਟ ਜਾਕਰ ਮੂਸਾ ਨੂੰ ਜਿਹੜੀ ਹਾਈਪ ਦਿੱਤੀ ਗਈ ਮਾਨ ਸਿੰਘ ਜੀ ਜਾਕਰ ਅਦਰਵਾਈਜ਼ ਉਹ ਕਿਸੇ ਥਾਂ ਤੇ ਹੋਰ ਥਾਂ ਤੇ ਵੀ ਕਰ ਸਕਦੇ ਲੇਕਿਨ ਉਹ ਡਰਦੇ ਸੀ ਬੱਚੇ ਸੀ ਪਹਿਲਾਂ ਇਸ ਕਰਕੇ ਉਹਨੇ ਦੇਖਿਆ ਵੀ ਇੱਥੇ ਨਾ ਕੋਈ ਪੁਲਿਸ ਹੈ ਨਾ ਕੋਈ ਲੈਣਾ ਦੇਣਾ ਨਹੀਂ ਗੈਦਰਿੰਗ ਹੈਗੀ ਆ ਉਹਨਾਂ ਨੇ ਪੈਸੇ ਲੈਣੇ ਮਾਨ ਸਿੰਘ ਜੀ ਅਦਰਵਾਈਜ਼ ਇਹ ਫਿਰ ਕਿਸੇ ਹੋਰ ਥਾਂ ਤੇ ਹੁੰਦੀ ਨਹੀਂ ਸਵਾਲ ਇਹ ਵੀ ਹੈਗਾ ਜਾਕਰ ਮੂਸਾ ਨੂੰ ਜਿਹੜੀ ਹਾਈਪ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਉਹ ਕਿਹਨੇ ਦੇਖਿਆ ਸੀ ਜਾਕਰ ਮੂਸਾ ਕਿਸੇ ਨੇ ਵੀ ਨਹੀਂ ਦੇਖਿਆ ਸਾਡਾ ਫਿਰ ਕਿਉਂ ਉਹਦੇ ਪੰਜਾਬ ਪੁਲਿਸ ਨੇ ਪੋਸਟਰ ਲਗਾਇਆ ਕਿਉਂ ਸਾਡਾ ਕਿਹਨੇ ਦੇਖਿਆ ਨਹੀਂ ਨਹੀਂ ਕਿਤੇ ਦੇਖਿਆ ਤਾਂ ਫੜਿਆ ਕਿਉਂ ਨਹੀਂ ਮਤਲਬ ਜੇ ਏਜੰਸੀਆਂ ਨੂੰ ਪਤਾ ਵੀ ਇੱਥੇ ਮੂਵਮੈਂਟ ਹੈਗੀ ਉਹਦੀ ਤਾਂ ਕੀ ਕਿਹਨੇ ਰੋਕਿਆ ਸੀਗਾ ਇਹਨਾਂ ਨੂੰ ਫੜਨ ਤੋਂ ਉਹਨੂੰ ਜੇ ਇਹਨਾਂ ਨੂੰ ਇੰਨੇ ਕਨਫਰਮ ਸੀਗਾ ਉਹਦੇ ਪੋਸਟਰ ਤੱਕ ਲਗਾ ਦਿੱਤੇ ਤਾਂ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕੋਈ ਪਿਛਲੇ ਪਾਸੇ ਵੀ ਕੋਈ ਇੱਦਾਂ ਦੀ ਚੱਲ ਰਹੀ ਸੀਗੀ ਸਾਜਿਸ਼ ਕਿ ਇੱਕ ਹਾਈਪ ਜਿਹੜੀ ਇਸਨੇ ਨੇ ਕਿਹਾ ਕ੍ਰੀਏਟ ਕੀਤੀ ਜਾਵੇ ਤਾਂ ਕਿ ਇੱਕ ਮਾਹੌਲ ਇਦਾਂ ਦਾ ਸਿਰਜ ਰਿੰਪਲ ਮਿੱਡਾ ਜਾਕਰ ਮੂਸਾ ਬਾਰੇ ਕੋਈ ਜਵਾਬ ਨਹੀਂ ਦੇ ਰਹੇ ਤੁਸੀਂ ਨਹੀਂ ਦੇਖੋ ਗੱਲ ਪੋਸਟਰ ਤਾਂ ਪੰਜਾਬ 'ਚ ਹੀ ਲੱਗੇ ਸੀ ਨਾ ਦੇਖੋ ਮੈਂ ਉਸ ਗੱਲ ਦੇ ਉੱਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਇਨਪੁੱਟਸ ਨੇ ਉਹ ਇਨਪੁੱਟਸ ਜਿਹੜੇ ਨੇ ਚਾਹੇ ਉਹ ਆਈ ਬੀ ਵੱਲੋਂ ਆਉਣ ਜਾਂ ਰਾਹ ਵੱਲੋਂ ਆਉਣ ਜਾਂ ਕਿਧਰੇ ਹੋਰ ਬਾਰਡਰ ਸਿਕਿਉਰਟੀ ਫੋਰਸਿਸ ਵੱਲੋਂ ਆਉਣ ਕਿਸੇ ਵੀ ਤਰੀਕੇ ਨਾਲ ਕੋਈ ਗੱਲ ਆਈ ਹੋਣੀ ਹੈ ਕਿਉਂਕਿ ਜੇ ਇਸ ਦੇ ਉੱਤੇ ਮੈਂ ਕੋਈ ਸਟੇਟਮੈਂਟ ਦੇਵਾਂ ਤਾਂ ਮੈਂ ਅਸਮਰੱਥ ਹਾਂ ਕਿਉਂਕਿ ਇਸ ਦੇ ਉੱਤੇ ਹਜੇ ਤੱਕ ਕੋਈ ਗੱਲ ਜਿਹੜੀ ਹੈ ਉਹ ਉਸ ਤਰੀਕੇ ਨਾਲ ਸਾਹਮਣੇ ਪੂਰੀ ਤਰ੍ਹਾਂ ਖੁੱਲ੍ਹ ਕੇ ਆਈ ਨਹੀਂ ਹੈ ਇਸ ਲਈ ਇਸ ਗੱਲ ਦੇ ਉੱਤੇ ਹਜੇ ਸੰਕੋਚ ਹੀ ਕਰਨਾ ਚਾਹੀਦਾ ਜਿੰਨੀ ਦੇਰ ਇਹ ਗੱਲ ਪੂਰੀ ਤਰ੍ਹਾਂ ਸਾਹਮਣੇ ਹੋ ਗਿਆ ਦੋ ਕੇਸ ਵਾਲੇ ਆ ਜਿਹੜੇ ਅਨਸੋਲਡ ਨੇ ਜਿਹੜੇ 6-7 ਟੈਰੋਰਿਸਟ ਕਹਿੰਦੇ ਸੀ ਫਿਰੋਜ਼ਪੁਰ ਬਾਰਡਰ ਤੋਂ ਕ੍ਰਾਸ ਕੀਤੇ ਆ ਇੱਕ ਜਿਹੜੀ ਪਠਾਨਕੋਟ ਦੇ ਵਿੱਚ ਗੱਡੀ ਗਈ ਹੈ ਉਹ ਹਾਲੇ ਤੱਕ ਕੇਸ ਜਿਹੜੇ ਆ ਜੇ ਟੈਰੋਰ ਨਾਲ ਗੱਡੀ ਵਾਲਾ ਬੈਂਸ ਸਾਹਿਬ ਬੰਦਾ ਫੜਿਆ ਗਿਆ ਉਹ ਠੀਕ ਉਹ ਫੜਿਆ ਗਿਆ ਹਰਜੀਤ ਗਰੇਵਾਲ ਸਾਹਿਬ ਇੱਕ ਫੜਿਆ ਗਿਆ ਉਹ ਬੰਦਾ ਫੜਿਆ ਗਿਆ ਉਹਨਾਂ ਦੇ ਇੱਕੋ ਚਾਰ ਮੁੰਡੇ ਸੀ ਇੱਕ ਮੁੰਡਾ ਫੜਿਆ ਗਿਆ ਤੁਹਾਡਾ ਦਾਵਾ ਪੁਖਤਾ ਮਾਨ ਸਿੰਘ ਜੀ ਹੈ ਲਿਖ ਲਓ ਭਾਵੇਂ ਠੀਕ ਹੈ ਚਲੋ ਪਹਿਲਾਂ ਵੀ ਤੁਸੀਂ ਦਾਵਾ ਕੀਤਾ ਸੀ ਉਸੇ ਥਿਊਰੀ ਤੇ ਪੰਜਾਬ ਉਸੇ ਥਿਊਰੀ ਤੇ ਕੈਪਟਨ ਸਰਕਾਰ ਵੀ ਬੋਲੇ ਹਰੀਨ ਗਰੇਵਾਲ ਸਾਹਿਬ ਇੱਕ ਇਹ ਹੋਊਗਾ ਕ੍ਰੀਏਟ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਦਕਿ ਜੋ ਸਮਝਦਾਰ ਹੈਗੇ ਜਾਂ ਜਾਣਕਾਰ ਹੈਗੇ ਜਾਂ ਪੋਲੀਟੀਕਲ ਸਮਝ ਰੱਖਦੇ ਉਹ ਕਹਿੰਦੇ ਆ ਵੀ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਬਾਕੀ ਹਿੱਸਿਆਂ ਨਾਲੋਂ ਦੇਸ਼ ਦੇ ਬਾਕੀ ਹਿੱਸਿਆਂ ਨਾਲ ਬਹੁਤ ਜ਼ਿਆਦਾ ਮਜ਼ਬੂਤ ਹੈ ਇੱਥੇ ਇੱਕ ਇਹੋ ਜਿਹੀ ਚੀਜ਼ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਵਾਰ ਵਾਰ ਜਦੋਂ ਅਲਰਟ ਆਉਂਦਾ ਨਾਲ ਇੱਕ ਪਾਉਂਦੇ ਕਿ RSS ਕੀ ਸ਼ਖਾਓਂ ਪਰ ਖਤਰਾ ਇਹਦਾ ਮਤਲਬ ਕੀ ਹੈ ਤੁਸੀਂ ਵੀ RSS ਚੋਂ ਨਿਕਲੇ ਹੋ ਕਿੰਨਾ ਖਤਰਾ ਹੈ ਕਿੰਨਾ ਖਤਰਾ ਹੈ ਇੱਥੇ ਗੱਲ ਇਹ ਆ ਕਿ ਖਤਰਾ ਜੇ ਸੀਗਾ ਅਟੈਕ ਹੋਇਆ ਸਾਡੇ ਸਹਿ ਪ੍ਰਾਂਤ ਸੰਘ ਚਾਲਕ ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੋਈ ਫਿਰ ਲੁਧਿਆਣਾ ਦੇ ਅੰਦਰ ਹੱਤਿਆ ਹੋਈ ਅਤੇ ਹੋਰ ਵੀ ਖਤਰੇ ਹੁੰਦੇ ਰਹਿੰਦੇ ਆ ਔਰ ਪਹਿਲਾਂ ਵੀ ਆਤੰਕਵਾਦ ਦੇ ਟਾਈਮ 'ਚ ਪਰ ਅਸੀਂ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨਹੀਂ ਅਸੀਂ ਡਟ ਕੇ ਖੜੇ ਹਾਂ ਸਰਕਾਰ ਦੇ ਨਾਲ ਵੀ ਖੜੇ ਹਾਂ ਸੁਰੱਖਿਆ ਏਜੰਸੀਆਂ ਦੇ ਨਾਲ ਵੀ ਖੜੇ ਹਾਂ ਔਰ ਟੈਰਰਿਜ਼ਮ ਦੇ ਖਿਲਾਫ ਖੜੇ ਹਾਂ ਇਹ ਚੀਜ਼ਾਂ RSS ਅਲਰਟ ਦੇ ਨਾਲ RSS ਦਾ ਨਾਮ ਕਿਉਂ ਜੁੜਦਾ ਵੀ RSS ਕੀ ਸ਼ਖਾਓਂ ਪਰ ਖਤਰਾ ਹੈ ਗੱਲ ਇਹ ਆ ਕਿ ਜਦੋਂ ਤੁਹਾਨੂੰ ਟਾਰਗੇਟ ਕਿਲਿੰਗ ਹੋਈ ਅਸੀਂ ਉਹ ਗੱਲ ਮੰਨਦੇ ਪਏ ਹਾਂ ਉਹ ਇਹਨਾਂ ਨੇ ਖੁਲਾਸੇ ਵੀ ਕੀਤੇ ਆ ਇਹ ਜਿਹੜੀ ਮੌਜੂਦਾ ਸਰਕਾਰ ਇਹਨਾਂ ਨੇ ਖੁਲਾਸੇ ਵੀ ਕੀਤੇ ਹੈਗੇ ਆ ਫਿਰ ਕੈਪਟਨ ਅਮਰਿੰਦਰ ਸਿੰਘ ਅੱਜ ਇਹ ਵੀ ਗੱਲ ਕਹਿੰਦੇ ਹੈਗੇ ਕਿ ਦਹਿਸ਼ਤਗਰਦੀ ਦਾ ਕੋਈ ਧਰਮ ਨਹੀਂ ਹੁੰਦਾ ਕਿਤੇ ਵੀ ਜਾ ਸਕਦੇ ਆ ਕਿਤੇ ਵੀ ਜਾ ਸਕਦੇ ਮੇਰਾ ਸਵਾਲ ਇਹ ਹੈਗਾ ਕਿ ਪੰਜਾਬ ਦੇ ਵਿੱਚ RSS ਨੂੰ ਓਨਾ ਖਤਰਾ ਹੈਗਾ ਜਿੰਨਾ ਖਤਰਾ ਦਿਖਾਇਆ ਜਾਂਦਾ ਖਤਰਾ ਤਾਂ ਹੈਗਾ ਉਹ ਤਾਂ ਸਾਨੂੰ ਵੀ ਸਮਝ ਹੈਗੀ ਹੈ ਐਸੀ ਗੱਲ ਨਹੀਂ ਬਾਕੀ ਦੇਸ਼ 'ਚ ਵੀ ਹੈਗਾ ਔਰ ਕੁਛ ਪੋਲੀਟੀਕਲ ਪਾਰਟੀਆਂ ਵੀ ਹੁਣ ਸਾਡੇ ਖਿਲਾਫ਼ ਚੱਲ ਪਈਆਂ ਨੇ ਔਰ ਉਹਦੇ 'ਚ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਅਸੀਂ ਤਾਂ ਸਮਾਜਿਕ ਕੰਮ ਕਰਨੇ ਆ ਸਾਡਾ ਕੋਈ ਰਾਜਨੀਤੀ ਤੁਸੀਂ ਇੰਨੀ ਬਹੁ ਗਿਣਤੀ 'ਚੋਂ ਇੰਨੀਆਂ ਤੁਹਾਡੀਆਂ ਬ੍ਰਾਂਚਸ ਹੈਗੀਆਂ ਇਹ ਇੰਨਾ ਵੱਡਾ ਤੁਹਾਡਾ ਨੈਟਵਰਕ ਹੈਗਾ ਫਿਰ ਵੀ ਤੁਹਾਨੂੰ ਖਤਰਾ ਹੈ ਨਹੀਂ ਸਾਨੂੰ ਸਾਡੀਆਂ ਤਾਂ ਸ਼ਾਖਾ ਉਸ ਤਰ੍ਹਾਂ ਹੀ ਲੱਗਦੀਆਂ ਨੇ ਮੈਂ ਚੀਜ਼ ਸਮਝਦਾ ਅਸੀਂ ਆਪਣਾ ਕੰਮ ਨਾਰਮਲ ਤਰੀਕੇ ਨਾਲ ਹੀ ਕਰਦੇ ਹਾਂ ਬਹੁਤ ਗਿਣਤੀ ਖਤਰੇ ਵਿੱਚ ਹੈ ਘੱਟ ਗਿਣਤੀ ਕਹਿੰਦੇ ਅਸੀਂ ਖਤਰੇ 'ਚ ਹਾਂ ਫਿਰ ਦੇਸ਼ ਸੁਰੱਖਿਅਤ ਨਹੀਂ ਹੈਗਾ ਬਹੁ ਗਿਣਤੀ ਜਾਂ ਘੱਟ ਗਿਣਤੀ ਦੀ ਗੱਲ ਨਹੀਂ ਹੈ ਜੀ ਕਿਸੇ ਵੀ ਵਿਅਕਤੀ ਲਈ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਲਈ ਵੀ ਹੈਗਾ ਖਤਰਾ ਔਰ ਕਾਂਗਰਸ ਦੇ ਕੁਝ ਲੋਕਾਂ ਲਈ ਵੀ ਖਤਰਾ ਹੈਗਾ ਅਲੱਗ ਅਲੱਗ ਲੋਕਾਂ ਲਈ ਹੁੰਦਾ ਉਸ ਸੁਰੱਖਿਆ ਏਜੰਸੀਆਂ ਨੇ ਦੇਖਣਾ ਹੁੰਦਾ ਤੁਸੀਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ ਬਹੁਤ ਜ਼ਿਆਦਾ ਔਰ ਸਾਡਾ ਉਹ ਚਿੰਤਾ ਦਾ ਵਿਸ਼ੇ ਨਹੀਂ ਉਹ ਸਰਕਾਰ ਦਾ RSS ਨੂੰ ਜਦੋਂ ਤੁਹਾਡਾ ਰਾਜ ਸੀਗਾ 10 ਸਾਲ ਦੇ ਵਿੱਚ ਉਦੋਂ ਕੋਈ ਖਤਰਾ ਮਹਿਸੂਸ ਹੋਇਆ ਇੱਥੇ ਜਾਂ ਹੁਣ ਹੀ ਹੋਣ ਲੱਗਾ ਦੇਖੋ ਇੱਕ ਮੈਂ ਬੇਨਤੀ ਕਰਾਂ ਕਿਉਂਕਿ ਤੁਹਾਡੇ ਦੌਰ ਦੇ ਵਿੱਚ ਵੀ ਮਰਡਰ ਹੋਇਆ ਮੈਂ ਉਹੀ ਬੇਨਤੀ ਕਰਾਂ ਕਿ ਸਭ ਤੋਂ ਵੱਡੀ ਗੱਲ ਹੈਗੀ ਕਿ ਸਾਡਾ ਗੁਆਂਢੀ ਮੁਲਕ ਜਿਹੜਾ ਸਾਡੇ ਦੇਸ਼ ਨੂੰ ਅਸਥਿਰ ਕਰਨ ਲਈ ਹਰ ਕੋਸ਼ਿਸ਼ ਉਹ ਕਰਦਾ ਕਿਹੜੇ ਵੇਲੇ ਉਹ ਕਿਹੜੀ ਕੋਸ਼ਿਸ਼ ਦੇ ਵਿੱਚ ਕਾਮਯਾਬ ਹੁੰਦਾ ਉਹ ਉਸ ਵੇਲੇ ਜਿਵੇਂ ਹੁਣ ਘਟਨਾ ਵਾਪਰੀ ਹੈ
ਜਿਵੇਂ ਇਹਨਾਂ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਨਾਂ ਲਿਆ ਜਾਂ ਉਹਦੇ ਪਿੱਛੇ ਜਿਹੜੀ ਪੇਰੈਂਟਲ ਬੋਡੀ ਅਖੀਰ ਜਾ ਕੇ ISI ਬਣਦੀ ਹੈ ਜਾਂ ਕੀ ਹੈਗਾ, ਇਸ ਕਰਕੇ ਖਤਰਾ ਤਾਂ ਇਕੱਲੇ ਇਹ ਨਾ ਕਹਿ ਲਈਏ RSS, ਜੇ ਇਹ ਅੱਤਵਾਦੀ ਦੀ ਗੋਲੀ ਚੱਲਦੀ ਹੈ, ਅੱਤਵਾਦੀ ਦਾ ਬੰਬ ਚੱਲਦਾ ਤਾਂ ਉਹ ਨਾ ਜਾਤ ਪੁੱਛਦਾ ਅਤੇ ਨਾ ਧਰਮ ਪੁੱਛਦਾ। ਚੰਗੀ ਬਰਾੜ ਫਿਰ ਤੁਹਾਡੀ ਪਾਰਟੀ ਨੂੰ ਇਹ ਬਿਆਨ ਵਾਪਸ ਲੈ ਲੈਣਾ ਚਾਹੀਦਾ। ਤੁਸੀਂ ਕਹਿੰਦੇ ਹੋ ਜਦੋਂ ਅਕਾਲੀ ਭਾਜਪਾ ਹੁੰਦੀ ਹੈ ਉਦੋਂ ਹੀ ਭਾਈਚਾਰਕ ਸਾਂਝ ਕਾਇਮ ਰਹਿੰਦੀ ਹੈ ਪੰਜਾਬ ਦੀ। ਨਹੀਂ ਦੇਖੋ, ਇਹ ਬਿਆਨ ਵਾਪਸ ਲੈ, ਕਿਉਂਕਿ ਤੁਸੀਂ ਆਪ ਹੀ ਕਹਿ ਰਹੇ ਹੋ ਹਰ ਵੇਲੇ ਖਤਰਾ ਰਹਿੰਦਾ। ਮੇਰੀ ਇੱਕ ਬੇਨਤੀ ਸੁਣ ਲਓ ਕਿ 10 ਸਾਲਾਂ ਦੇ ਵਿੱਚ ਜਿਸ ਕਿਸਮ ਦਾ ਮਾਹੌਲ ਪੰਜਾਬ ਦੇ ਵਿੱਚ ਸ਼ਾਂਤੀ ਦਾ ਰਿਹਾ, ਉਸ ਕਿਸਮ ਦਾ ਇੱਕਦਮ ਬਦਲਣਾ ਕਿਉਂ ਸ਼ੁਰੂ ਹੋ ਜਾਂਦਾ ਜੇ ਕਾਂਗਰਸ ਵੇਲੇ? ਜੇ ਪਹਿਲਾਂ ਅੱਤਵਾਦ ਆਇਆ ਸੀ ਤਾਂ ਉਹਦੇ ਵੀ ਆਹੀ ਸਿਮਰ। ਮੇਰਾ ਸਵਾਲ ਇਹ ਹੀ ਹੈ, ਜੋ ਅੱਜ ਸਵਾਲ ਇਹ ਹੀ ਹੈ, ਕੁਦਰਤੀ ਤੁਹਾਡੇ ਸਾਹਮਣੇ ਆ ਜਿਹੜਾ ਕੋਸ਼ਿਸ਼ਾਂ ਕਰਤਾ ਚਲਦੀਆਂ ਰਹਿੰਦੀਆਂ ਕਰਦੇ ਰਹਿੰਦੇ ਆ, ਪਰ ਸਵਾਲ ਇਸ ਗੱਲ ਦਾ ਹੈ ਕਿ ਉਹਨਾਂ ਨੂੰ ਨਾਲ ਦੀ ਨਾਲ ਸ਼ਹਿ ਕੌਣ ਦਿੰਦਾ? ਇਸ ਗੱਲ ਤੇ ਬੜਾ ਵੱਡਾ ਸਵਾਲ ਹੈਗਾ। ਜੇ 1980 ਦਾ ਦਹਾਕਾ ਤੁਸੀਂ ਹੂਬ ਹੂਬ ਪੜ੍ਹੋ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਅੱਜ ਦੀ ਤੇ ਉਸ ਵੇਲੇ ਦੇ ਜਿਹੜੇ ਹਾਲਾਤ ਹੈ ਸਰਕਾਰ ਦੇ ਜਾਂ ਗਰਮ ਦਲੀਆਂ ਪ੍ਰਤੀ ਜਾਂ ਜਿਹੜੇ ਦੇਸ਼ ਨੂੰ ਤੋੜਨ ਵਾਲੇ ਗੱਲਾਂ ਕਰਦੇ ਉਹਨਾਂ ਪ੍ਰਤੀ ਕਿਸ ਕਿਸਮ ਦਾ ਵਤੀਰਾ ਹੈਗਾ? ਰਿੰਪਲ ਬੇਟਾ ਤੁਸੀਂ ਸੌਫਟ ਹੋ। ਦੇਖੋ ਬੜੀ ਜਦੋਂ ਵੀ ਇਹ ਗੱਲ ਕਰਦੇ ਨੇ ਉਹ ਇਸ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਜਿਸ ਤਰੀਕੇ ਨਾਲ ਸਾਡੀ ਕੋਈ ਇਹਨਾਂ ਨਾਲ ਜਿਹੜੇ ਜਿੰਨੇ ਵੀ ਅੱਤਵਾਦੀ ਜਥੇਬੰਦੀਆਂ ਜਿਵੇਂ ਸਾਡੀ ਕੋਈ ਭਾਈਵਾਲੀ ਹੋਵੇ। ਦੇਖੋ ਗੱਲ ਜਿਹੜੀ ਇਹ ਹੈ ਕਿ ਜਦੋਂ ਆਪਾਂ ਪਿਛਲੀ ਗੱਲ ਨੂੰ ਅਜੇ ਉਹ ਨਿਰੰਕਾਰੀ ਭਵਨ ਸੀ ਤਾਂ ਅਸੀਂ ਇਹਨਾਂ ਨੇ ਸਾਰੀ ਗੱਲ ਨੂੰ ਉਸ ਵੇਲੇ ਨਿਰੰਕਾਰੀ ਔਰ ਜਿਹੜਾ ਸਿੱਖਾਂ ਦੇ ਵਿੱਚੋਂ ਮਤਭੇਦ ਦੇ ਉਸ ਨਾਲ ਜੋੜ ਕੇ ਵਿਖਾਉਣ ਦੀ ਕੋਸ਼ਿਸ਼ ਕੀਤੀ। ਔਰ ਦੂਸਰੇ ਪਾਸੇ ਹੁਣ ਇਹ ਗੱਲ ਹੈ ਕਿ ਇਹਨਾਂ ਦੇ ਪ੍ਰਧਾਨ ਨੇ ਸਿੱਧੇ ਦਾ ਸਿੱਧਾ, ਕੋਈ ਇਹ ਨਹੀਂ ਹੈ ਕਿ ਕੋਈ ਸ਼ੰਕਾ ਪ੍ਰਗਟ ਕੀਤਾ ਹੋਵੇ, ਸਿੱਧਾ ਹੀ ਇਹ ਗੱਲ ਕਹਿ ਦਿੱਤੀ ਬਰਗਾੜੀ ਮੋਰਚੇ ਦੇ ਵਿੱਚ ਜਿਹੜੇ ਬੈਠੇ ਨੇ ਇਹ ਦਾਦੂਵਾਲ ਉਸ ਦੇ ਲਈ ਹੈ, ਇਹ ਜਿਹੜੇ ਨਿਰੰਕਾਰੀ ਆ ਉੱਥੇ ਬੰਬ ਬਲਾਸਟ ਹੋਇਆ ਉਸ ਲਈ ਜ਼ਿੰਮੇਵਾਰ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਦੇ ਹੋਏ ਇੱਕ ਚੀਜ਼ ਸਮਝ ਆਉਂਦੀ ਹੈ ਕਿ ਇਸ ਦੇ ਵਿੱਚ ਜਿਹੜੀਆਂ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਔਰ ਖਾਸ ਕਰਕੇ ਆਈਏ ਸਰ ਪਾਕਿਸਤਾਨ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਹੱਥ ਦੀਆਂ ਉਹਨਾਂ ਜਿਹੜੀਆਂ ਐਕਟੀਵਿਟੀਜ਼ ਹੈ ਉਹ ਸਾਡੇ ਭਾਰਤ ਦੇ ਵਿਰੋਧੀ ਔਰ ਇਹ ਰਹੀਆਂ ਨੇ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਜਿੱਥੇ ਸਾਡੀਆਂ ਆਪਦੀਆਂ ਇੰਟਰਨਲ ਗੱਲਾਂ ਨੇ ਔਰ ਉਹਨਾਂ ਇੰਟਰਨਲ ਗੱਲਾਂ ਦੇ ਵਿੱਚ ਜਿਹੜੀ ਹੈ ਔਰ ਉਹ ਜਿਹੜੀ ਇੱਕ ਸਵਾਲ ਜਵਾਬ ਦਿਓ ਮੈਨੂੰ ਬੜਾ ਫਟਾਫਟ, ਮੈਂ ਪ੍ਰੋਗਰਾਮ ਸਟਾਪ ਕਰਨਾ। ਹਾਂਜੀ, ਤੁਹਾਨੂੰ ਕਿਤੇ ਤਾਂ ਲੱਗਦਾ ਵੀ ਕਾਂਗਰਸ ਗੌਰਮੈਂਟ ਹੈ ਇੱਥੇ ਅਤੇ ਕਾਂਗਰਸ ਗੌਰਮੈਂਟ ਨੂੰ 2019 ਨੂੰ ਦੇਖਦੇ ਹੋਏ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਇਹੋ ਜਿਹਾ ਨਰੇਟਿਵ ਬਿਲਟ ਕੀਤਾ ਜਾ ਰਿਹਾ? ਦੇਖੋ ਇਹ ਤੁਹਾਨੂੰ ਲੱਗਦਾ ਨਹੀਂ, ਮੈਂ ਇਸ ਗੱਲ ਦੇ ਉੱਤੇ ਵੇਖੋ ਇੱਕਦਮ ਇਹ ਗੱਲ ਕਹਿ ਦੇਣੀ ਤਾਂ ਮੈਂ ਉਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵੱਲੋਂ ਦੀ ਸਟੇਟਮੈਂਟ ਇਸ ਤਰ੍ਹਾਂ ਦੀ ਨਹੀਂ ਦੇਣੀ ਚਾਹਾਂਗਾ, ਗੈਰ ਜ਼ਿੰਮੇਵਾਰ ਸਟੇਟਮੈਂਟ, ਕਿ ਮੈਂ ਇਹ ਗੱਲ ਕਹਿ ਦੇਵਾਂ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਸਿਰਫ ਇਸ ਕਰਕੇ ਡਿਸਟਰਬ ਕਰਨ ਦੀ ਮੋਦੀ ਸਰਕਾਰ ਦੀ ਕੋਸ਼ਿਸ਼ ਹੈ ਕਿ ਕਿਧਰੇ ਆਉਣ ਵਾਲੀ ਲੋਕ ਸਭਾ, ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਕਰਾਂਗਾ। ਪਰ ਗੱਲ ਇਹ ਹੈ, ਗੱਲ ਇਹ ਹੈ ਸੰਦਰ ਮੈਂ ਫਟਾਫਟ ਲਾਸਟ ਕਮੈਂਟ, ਇਹਨਾਂ ਨੇ ਤਾਂ ਆਪਦੀ ਗੱਲ ਕਹਿ ਦਿੱਤੀ, ਫਟਾਫਟ ਲਾਸਟ ਕਮੈਂਟ। ਬਸ ਇਹੀ ਹੈ ਜੀ, ਮੈਂ ਵੀ ਇਹੀ ਕਹਿਣਾ ਕਿ ਇਹਦੇ ਪਿੱਛੇ ਕੋਈ ਪੋਲੀਟੀਕਲ ਰੀਜ਼ਨ ਵੀ ਹੋ ਸਕਦੇ ਆ, ਇਹ ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਉਹਨਾਂ ਨੂੰ ਪਾਸੇ ਨਹੀਂ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ। ਬਹੁਤ ਧੰਨਵਾਦ ਮਾਨ ਸਿੰਘ ਜੀ ਤੁਹਾਡਾ, ਬੈਂਸ ਸਾਹਿਬ ਤੁਹਾਡਾ, ਗਰੇਵਾਲ ਸਾਹਿਬ ਤੁਹਾਡਾ, ਬਰਾੜ ਸਾਹਿਬ ਤੁਹਾਡਾ, ਰਿੰਪਲ ਬੇਟਾ ਤੁਹਾਡਾ ਤੇ ਗੋਵਿੰਦਰ ਮਿੱਤਰ ਤੁਹਾਡਾ, ਸਾਰੇ ਮਹਾਨਾਂ ਦਾ ਬਹੁਤ ਧੰਨਵਾਦ ਕਰਦੇ। ਧਮਾਕਾ ਹੋਇਆ, ਖੁਲਾਸਾ ਕਰ ਦਿੱਤਾ ਗਿਆ, ਪਰਦਾਫਾਸ਼ ਕੀਤਾ ਗਿਆ, ਦਾਵਾ ਕੀਤਾ ਗਿਆ, ਪਰ ਕੁਝ ਗੁੰਝਲਾਂ ਬਾਕੀ ਹੈ ਕਿਆਂ, ਉਹ ਕਦੋਂ ਸੁਲਝਣ ਕਿਆਂ, ਇੰਤਜ਼ਾਰ ਕਰੋ। ਧੰਨਵਾਦ।